जय गुरु जी, शुकराना गुरु जी, ब्लेसिंग ऑलवेज गुरु जी, सारी संगत गुरु जी के चरणों में कोटि कोटि नमन कर ले, हाथ जोड़कर प्रार्थना करे, सर्वत का भला हो, गुरु जी सबका कल्याण करे। जय गुरु जी, गुरु जी का आशीर्वाद, गुरु जी का प्यार सपना चावला आंटी जी, राजीव अंकल जी को मिल गया है। गुरु जी का डिवाइन ब्लेसिंग भरा सत्संग, गुरु जी की कृपा से सपना आंटी जी के घर पे दिनांक 15 मई 2024 को संपन्न हो गया है। संगत जी, यह बहुत ही शक्तिशाली सत्संग है। आपके अनेकों सवालों के जवाब इस सत्संग में सुनने को मिलेगा कि गुरु जी कब आते हैं और कैसे अपने संगत का कल्याण करते हैं। आइए आगे अंकल जी आंटी जी का पूरा जर्नी सुनते हैं, गुरु जी कैसे उनको ब्लेस करते हैं। इसलिए आज का सत्संग बिल्कुल अनदेखा मत कीजिए, पूरा सत्संग सुनिए, तभी आप गुरु जी की ब्लेसिंग को समझ पाएंगे। गुरु जी स्वयं कहते हैं, सत्संग सुनना और सुनाना दोनों का कल्याण होता है, इसलिए सत्संग सुनिए, अपना कल्याण कराइए। चलिए शुरू करते हैं। जय गुरु जी। जय गुरु जी। जय गुरु जी अंकल। जय गुरु जी अंकल। सारी संगत नू गुरु जी महाराज दी, सारी संगत नू देशां विदेशां विच बैठी संगत नू गुरु जी दी बहुत ज्यादा ब्लेसिंग मिले, गुरु जी दा प्यार मिले। संगत जेड़ी है गुरु जी दा सत्संग सुनन लगियां, ए सोच के सुने सत्संग, ए गुरु जी दी महिमा जेड़ी है ए बड़े ही भागां वाले सुनदे ने। बहुत ही करम चंगे जड़े हुंदे आ जिन्हां दे, उन्हां नूं ए नसीब हुंदी है सत्संग दी कड़ी, क्योंकि गुरु जी महाराज दी जड़ी महिमा सुनदा है, उहदे दुख दलिद्र कलेश जड़े है गुरु जी नेड़े हो के खत्म करदे है। गुरु जी दा सत्संग सुनन वास्ते ए चीज भी एक अपने माइंड विच रखो कि अगर तुसी किसे तरीके दा कोई तीर्थ स्थान ते नहीं जा सकते, जा भी आए हो तो बहुत अच्छी गल है, लेकिन जेड़ा सत्संग सुनना है गुरु जी महाराज दा, ए कई तीर्थां दा जेड़ा पुन मिलदा है उससे दे बराबर गिनिया जांदा है कि गुरु जी महाराज महादेव दी जड़ी महिमा सुन के तुसी अपने आप नू कृतार्थ करना है। गुरु जी वालों, गुरु जी दी ब्लैसिंग वालों तुहाडे अत करम चंगे ने कि तुसी गुरुआं दे लड़ लगे, और उस गुरु जी दे लड़ लगे जेडे पूरन गुरु ने, सतगुरु ने, साडे महाशिव ने। इस तरह दे भोले भंडारी जेडे एकदम किसी भी अपने भगत की फरियाद जिहड़ी है वो इस तरह सुनते है जिस तरह ओहदा फैमिली मैंबर होंगे। तुसी इसे तरीके संगत जी, मेरा सत्संग जिहड़ा है वो गुरु जी की देन है कि मैं जिहड़ा सत्संग गुरु जी ने मेरे को करवाना है मैं ओही बोल सकदा, उस तो वध घट कोई लफाज कोई किसे तरीके दी मेरी औकात नहीं कि मैं किसे तरीके दा वर्ड विच यूज कर सकां। मैनू गुरु जी महाराज दी इन्नी वधिया सेवा मिली है कि मैं इस गल्लों बड़ा खुश नसीब समझदा अपने आप नू कि छोटी छोटी सेवा वास्ते सेवादार सेवा लभदे ने कि गुरु जी महाराज दी सानू सेवा मिल जाए किसी सत्संग दे विच भी। मैं अपने आप नू बड़ा नसीबां वाला समझदा कि मैनू मेरे गुरु जी महाराज ने अपनियां 10 पेंटां सीन दी सेवा खुद बख्शी, और इन्ना क ज्यादा मेरे नाल मेरी पुरानी किसी तरीके दी कोई फाइल चंगी लभ के गुरु जी महाराज ने मैनू इन्नी वधिया ब्लैसिंग दित्ती कि मेरे गुरु जी महाराज ने मैनू खुद लभ्या कि कित्थे बैठा है, और मेरी दुकान ते खुद कार चला के कल्ले आए, और आके
इस तरीके का मेरे नाल संबंध बनाया, इस तरीके का मेरे नाल प्यार रखिया, जिस तरह कोई पुराना किसी तरीके का कोई साडा जन्म का रिश्ता हो। गुरु जी इस गलों बहुत ही ज्यादा अपने भगतों की जिहड़ी फरियाद है वह सुनते हैं। ये पता नहीं मेरे किहड़े अच्छे कर्म सीगे कि मैनू तां किसी तरीके का भी कोई पता ही नहीं सी गुरु जी बारे कि गुरु जी महाराज किदां है, क्यों है, कित्थे है, कुछ नहीं सी पता। मैं आम दुकानदार मंगर दुकानदारी ही कर रहा सी अपने जलंधर जी टी रोड ते, कंपनी बाग दे कोल मेरी कपड़े दी दुकान हुंदी सी। 1994 दी गल है कि मैं दोपहर दे टाइम बैठा आया सी ते मैं देखिया कि एक सामने गड्डी आके रुकी है फीएट दुकान दे बिल्कुल परले पासे सड़क पार करके, और एक बहुत ही जेंटलमैन जड़ा है वो सड़क पार कर रहा और दूरों ही लिशकारे पै रहे उन्हां दे। मेरे सिस्टम च नहीं समझ लग रहा सी भी ये इन्ना हैंडसम परसन जड़ा है वो किधर नू जाएगा, मैनू नहीं पता सी। लेकिन इन्ना रश होने के बावजूद मेरे गुरु जी महाराज ने इन्नी एक लीला रची मेरे नाल कि इन्ने रश होने के बावजूद मैनू सिर्फ और सिर्फ गुरु जी महाराज जिहड़े है वह सड़क क्रॉस करते नजर आए। इस दरम्यान कोई साइकिल, कोई मोटरसाइकिल, कोई स्कूटर, कोई कार अग्यों या पिछयों किते नहीं दिखी मैनू। मैं देखी जा रहा और गुरु जी महाराज सड़क क्रॉस करके जदों मेरे शोरूम ते उन्होंने अपना दरवाजा खोलिया उस गल दा, मेरी दुकान दा, ते मैं उठ के खड़ा हो गया। मैं क्या आओ जी सर, गुरु जी महाराज ने मैनू यह कहा कि मैनू 10 पेंटा मैनू कपड़ा दिखाओ वाइट पेंटा दा। मैं कपड़ा दिखाना शुरू कर दिता, जिन्ने मेरे पास थान सीगे मैं दिखाने शुरू कर दिते खोल खोल के। उन्होंने विचों कोई एक थान जिहड़ा गुरु जी महाराज नू पसंद आया, उन्होंने उन्हों चुकिया और चुके कहा कि इहदे विचों 10 पेंटा सी दे। मैं बड़ा हैरान होया कि 10 पेंटा दा गाहक वाइट दा बहुत मेरे कोल कदी आया ही नहीं सी। मैं इस गल दा श्योर सी और मैं बड़ा इस गलों हैरान सी भी 10 पेंटा इस जेंटलमैन ने की करनी है। इत्थे दे एटमोसफियर दे अकॉर्डिंगली किसी ने एक अद्धी सवानी, 2-3 सवाल है, लेकिन 10 पेंटा। लेकिन फिर भी मैं दुकानदारी दे पॉइंट ऑफ व्यू ना उन्हां दा नाप लैण दी गल रखी। मैनू कहा कहिंदे मेरा नाप लै लै। देखो मैं इस गल नू जानदा ही नहीं सी कि मैनू मेरे गुरु जी महाराज ने इस गलों किस तरह इस चीज का दसिया ही नहीं कि मेरे कोल मेरे शिव भोले भंडारी पेंट कमीज पा के आए। मैं बिल्कुल अनपोल तरीके दे नाल अपना रजिस्टर कढ़िया और इंची टेप कढ़िया और बाहर आके काउंटर तो उन्हां दा नाम पुछिया। मैं कहा सर तुहाडा नाम की है, कहिंदे गुरु जी। मैं बड़ा हैरान होया कि किसी का नाम गुरु जी किस तरह हो सकता है कि मैं 27-28 साल का सी, 29 साल दे इन अप्रोक्सीमेटली मैं इन्ने एक लाइफ दे विच किसी का नाम कोई गुरु जी नहीं सी सुनिया। इस करके मैं कंफ्यूज सी भी मेरे नाल ये जिहड़ा जेंटलमैन है ये बड़ी बड़ी हासस के गल करी जा रहा। जिदा भी उधर नू घूमदे सी गुरु जी दुकान आले पासे नू अंदर जाके तां पिछे मुड़ के देख के हसी जा रहे सी, जदों अगे आंदे सी तां हसदे सीगे, जदों थान देखदे पए सी। मैनू ये लगा कि शायद ये मेरे नाल कुछ मजाक कर रहे ने। मैं इन्हां नू रिपीट पूछ लैना भी, मैं कहा सर तुसी अपना प्लीज नाम दसो कि तुहाडा नाम की है, मैं लिखना है ताकि मैं तुहाडा नाप लेना हैगा, तुसी नाम दसो। फिर मैनू उन्होंने फिर इसे तरीके कहा थोड़ा जिहा जिस तरीके थोड़ा कह लिए भी हाँ झिड़क के क्या कहते लिख तेन क्या गुरु जी 300 डिफेंस कलोनी जलंधर में रहना लिख।
मैं उसे तरीके लिख लिया। मैं क्या भी चलो ठीक है, जिस तरह कोई कह रहे आप लिख लेने। मैं गुरु जी महाराज जिस तरह कही गया सीधे खड़े होवो, सीधे खड़े हो जन, पैर अगे करो जी, पैर अगे कर दन, पिछे होवो जी, इस तरह लत्तां खोलो जी। मेरे गुरु जी महाराज ने मेरा कोई भी कहना नहीं टालिया, चाहे भगवान मेरे कोल आए, मैनू नहीं पता लगा, इस तरह शो कीता कि जिस तरह मैं बिल्कुल आम हाँ, और मैं बिल्कुल जिस तरह नाप ले जा रहा सी, मैनू खुशबू बड़ी अच्छी आ रही सी। मैं उन्होंने टच भी कर रहा सीगा, क्योंकि जदों पेंट का नाप लेना हुंदा है काफी क्लोज होके लिया जाता है, छू के लिया जाता है। मैं उन्हों का लेंथ नापी, वेस्ट, हिप, इनर लेंथ, बॉटम, थाइज, सारा नाप ले लिया। मैं जिस तरह नाप ले रहा सी, तां मैं थले बैठा आया, उत्ते नूं जदों देखता सी ते गुरु जी महाराज हसते हुंदे सीगे, जदों भी मैं देखना ते मैं कहना भई पता नहीं ये क्यों मेरे अल इस तरह, ये मैं इस तरह कदी जेंटलमैन एदां मेरे लगातार कोई समाइलिंग करदा मैं नहीं देखिया सी। और गुरु जी महाराज दा जिहड़ा तेज है मत्थे दा, नूर है उन्हां दे चेहरे दा, वो इन्ना ग्लो कर रहा सी कि मैं बहुत ही खुश सीगा भी इन्ना सोहना, इन्ना पर्सनैलिटी कस्टमर मेरी दुकान दे अंदर फस्ट टाइम आया। और मैं बड़ा ही ज्यादा खुश सी, मैं 10 पेंटा दा ऑर्डर भी कट्ठा सी, इस करके मेरे जे आम बंदे वास्ते एक बड़ी वड्डी गल सी कि चलो 10 पेंटा है वो भी वाइट। मैं क्या ठीक है, मैं नाप ले गया, मैनू एक गल जरूर आई भी ये जेड़ा कोई शख्स है ये जां तो कोई NRI है, जां ये जज है, जां ये किसी तरीके कोई बहुत वड्डा रईस बंदा है। और इस तरह के जेडे परसन होंदे है वो बाद विच ना दुकानदार नाल बड़ा थोड़ा फसू जे हो जाते हैं भी ऐदा नहीं ऐदा, मेरे दिमाग च जरूर रहा भी ये बंदा थोड़ा फसू है। मैं इसे तरीके उन्होंने कह दिता, मैं क्या सर थोड़ी पेंट की जी लंबाई है वह 40.5 इंच असी तैयार रखा। उन्होंने होर किसी भी नाप के किंतु परंतु नहीं की संगत जी, लेकिन पर्टिकुलर उन्होंने जो लेंथ की मैं गल की तो मैं कहें नहीं पेंट की लंबाई जी है 42.5 इंच रखनी। मैं बड़ा हैरान होया, मैं क्या भी इन्नी लंबाई ज्यादा की करनी तुसी, ये तो 40.5 इंच भी बड़ी सही है, लेकिन तुसी जे बधानी है तो चलो 41 करा लो, इस तो ज्यादा ना कराओ। कहिंदे नहीं तैनू क्या ना लिख 42.5। मैं 42.5 लिख लिया। मैं क्या चलो जिस तरह कोई कहिंदा सानू की फर्क, असी उन्हां दे नोटिस लिया था नहीं मनदे ना से। फिर मैं अपना बिल बुक कढ़ी ता बिल जिहड़ा बना के उन्होंने कोल रख दिता। मैं कहा लो जी मैं पैसे दियो, मैनू कहिंदे पेंटा बना तू पैसे मिल जाएंगे। मैं कहा सर पैसे तो दियो मैनू एडवांस, मैं ता ही पेंटा बनाऊंगा, इस तरह मैं किस तरह पेंटा बना दूंगा। फिर थोड़ा जिहा हस पे और कहिंदे कोई नहीं दे दिने तैनू पैसे भी। उन्होंने अपनी पेंट सज्जे पासे दी इस तरह पॉकेट के कोल संगत जी हाथ जहा पॉकेट के अंदर नहीं पाते मैं देखा, जो मैनू ज्यादा पता है क्योंकि मैं ना इधरले पासे सी ता गुरु जी महाराज का जिहड़ी साइड सी वो क्रॉस होके सी, इस करके मैनू पूरा नहीं पता, लेकिन हाथ उन्हों का पॉकेट के अंदर नहीं सी। उन्होंने पॉकेट के कोल ही करके अपना हाथ इस तरह घुमा के उपरों की लिया के बांह ते मेरे 500 का नोट मेरे हाथ से रख दिता। कहिंदे आ लै फड़। मैं जो 500 रुपया देखा मैं क्या ये तो 500 रुपया है जी बहुत घट है, मैनू पैसे कोल दिओ। कहिंदे रख लै बाकी दे पैसे भी मिल जाएंगे, तू पेंटा बना मिल जाएंगे। मैं क्या नहीं जी नहीं मैनू पैसे कुछ होर दिओ, 12.5-12.5 हज़ार रुपए के बहुत घट है 500 रुपया, मैनू पैसे कोल दिओ। तुसी कहिंदे तैनू क्या ना रख लै तैनू पैसे मिल जाएंगे, पैसों की टेंशन ना लै नाल खसी जान। मैं क्या भी चलो इन्ना शाहूकार बंदा है
ਕਿਸੇ ਤਰੀਕੇ ਦੀ ਕੋਈ ਇਸ ਤਰ੍ਹਾਂ ਨਾ ਨੂੰ ਫਿਰ ਮੈਂ ਵੀ ਨਹੀਂ ਸੀ ਕਰ ਸਕਦਾ ਕਿਸੇ ਵੀ ਤਰੀਕੇ। ਤੇ ਮੈਂ ਰੱਖ ਲਏ ਪੈਸੇ ਤੇ ਮੈਨੂੰ ਗੁਰੂ ਜੀ ਜਾਣ ਲੱਗੇ ਕਹਿੰਦੇ ਵੀ ਕਦੋਂ ਬਣਾਏਗਾ ਪੈਂਟਾਂ। ਮੈਂ ਕਿਹਾ ਜੀ ਲੈ ਜਾਣਾ ਹਫ਼ਤੇ ਦਸ ਦਿਨਾਂ ਤੱਕ। ਇਸੇ ਤਰੀਕੇ ਉਹਨਾਂ ਨੇ ਜਦੋਂ ਦਰਵਾਜ਼ਾ ਖੋਲਿਆ ਸੰਗਤ ਜੀ ਔਰ ਜਦੋਂ ਸੜਕ ਪਾਰ ਕਰਨ ਲੱਗੇ ਸੇਮ ਪਹਿਲੇ ਵਾਲਾ ਸੀਨ ਜਿਹੜਾ ਹੈ ਬਣ ਗਿਆ, ਜਿਸ ਤਰ੍ਹਾਂ ਕੋਈ ਸ਼ਹਿਰ ਦੇ ਅੰਦਰ ਕਰਫਿਊ ਲੱਗ ਗਿਆ ਹੋਵੇ ਔਰ ਸੜਕ ਕਰੋਸ ਕਰ ਰਿਹਾ ਇੱਕ ਸਿਰਫ ਇੱਕੋ ਹੀ ਪਰਸਨ ਦਿਸ ਰਿਹਾ ਸੀ, ਉਹ ਗੁਰੂ ਜੀ। ਗੁਰੂ ਜੀ ਨੇ ਆਪਣੀ ਫੀਅਟ ਗੱਡੀ ਸੀਗੀ ਕੋਈ ਉਹਨਾਂ ਦੇ ਕੋਲ ਔਰ ਉਹਨਾਂ ਨੇ ਦਰਵਾਜ਼ਾ ਖੋਲਿਆ ਔਰ ਚਾਬੀ ਲਗਾਈ ਸਟਾਰਟ ਕੀਤੀ ਔਰ ਬਿਲਕੁਲ ਕੰਪਨੀ ਬਾਗ ਤੋਂ ਪੋਸਟ ਆਫਿਸ ਨੂੰ ਜਦੋਂ ਮੋੜੀ ਹੈ ਮੈਂ ਬਾਹਰ ਜਾ ਕੇ ਫੁੱਟਪਾਥ ਤੇ ਖੜਾ ਹੋ ਗਿਆ। ਮੈਂ ਕਿਹਾ ਵੀ ਇਹ ਸ਼ਖਸ ਜਿੰਨੀ ਦੇਰ ਵੀ ਮੇਰੇ ਕੋਲ 15-20 ਮਿੰਟ ਅੰਦਰ ਰਿਹਾ, ਪਤਾ ਨਹੀਂ ਕਿਉਂ ਏਦਾਂ ਦਾ ਮੈਨੂੰ ਕਿਉਂ ਮਹਿਸੂਸ ਹੋਇਆ, ਕਦੀ ਜ਼ਿੰਦਗੀ ਚ ਨਹੀਂ ਮਹਿਸੂਸ ਹੋਇਆ ਏਦਾਂ ਦਾ ਵੀ ਕੁਛ ਅਲੱਗ ਜਿਹਾ ਮੈਨੂੰ ਮਾਹੌਲ ਦਿਖਿਆ ਵੀ ਮੇਰੇ ਕੋਲ ਪਤਾ ਨਹੀਂ ਕੋਈ ਕਿਹੜੀ ਰੂਹਾਨੀ ਤਾਕਤ ਮੇਰੇ ਕੋਲ ਫਿਰਦੀ ਰਹੀ ਆਲੇ ਦੁਆਲੇ ਕਿ ਮੈਨੂੰ ਕੁਛ ਸਮਝ ਹੀ ਨਹੀਂ ਸੀ ਲੱਗ ਰਿਹਾ ਕਿ ਮੈਂ ਕੀ ਕਿੱਦਾਂ ਦਾ ਮਹਿਸੂਸ ਕਰ ਰਿਹਾ ਸੀ। ਲੇਕਿਨ ਜਿਹੜੀ ਖੁਸ਼ਬੂ ਸੀ ਉਹਦੇ ਕਰਕੇ ਮੈਂ ਹੋਰ ਵੀ ਜ਼ਿਆਦਾ ਕੰਫਿਊਜ਼ ਸੀ ਵੀ ਮੇਰੇ ਕੋਲ ਬੜੇ NRI ਆਉਂਦੇ ਰਹੇ, ਬੜੇ ਅੱਛੇ ਪੀਆ ਨੇ ਕਿ ਹਰਟ ਆਫ ਦਾ ਸਿਟੀ ਮੇਰੀ ਉਹ ਸ਼ੋਪ ਸੀਗੀ ਜਿੱਥੇ ਗੁਰੂ ਜੀ ਮਹਾਰਾਜ ਆਏ ਤੇ ਅੱਛੀ ਕਲਾਇੰਟੇਜ ਵੀ ਸੀ। ਲੇਕਿਨ ਏਦਾਂ ਦਾ ਕਦੀ ਭਗਵਾਨ ਮੇਰੇ ਕੋਲ ਕਦੀ ਨਹੀਂ ਆਇਆ ਸੀ, ਇਸ ਕਰਕੇ ਮੈਨੂੰ ਅੰਦਰੋਂ ਅੰਦਰੀ ਇਹ ਚੀਜ਼ ਦਾ ਰਹਿ ਰਹਿ ਕੇ ਆ ਰਿਹਾ ਸੀ ਕਿ ਮੈਂ ਬਾਹਰ ਨਿਕਲ ਕੇ ਵੀ ਫੁੱਟਪਾਥ ਤੇ ਦੇਖਾਂ ਜਾ ਕੇ। ਇੱਕ ਗੱਲ ਇਹਦੇ ਵਿੱਚ ਖਾਸ ਹੈ ਸੰਗਤ ਜੀ, ਉਸ ਦਿਨ ਦੁਕਾਨ ਤੇ ਸਿਰਫ ਮੈਂ ਔਰ ਮੇਰੇ ਗੁਰੂ ਜੀ ਮਹਾਰਾਜ ਕੋਈ ਵੀ ਨਹੀਂ ਸੀ। ਇਸ ਕਰਕੇ ਜਿੱਦਾਂ ਹੀ ਉਹਨਾਂ ਨੇ ਗੱਡੀ ਟਰਨ ਕੀਤੀ ਹੈ ਡਿਫੈਂਸ ਕਲੋਨੀ ਵਾਲੇ ਪਾਸੇ ਨੂੰ, ਮੈਂ ਜਦੋਂ ਅੰਦਰ ਨੂੰ ਆਉਣ ਲੱਗਾ ਦੁਕਾਨ ਦੇ, ਕਲਯੁਗ ਨੇ ਆਪਣਾ ਜਿਹੜਾ ਸਿਸਟਮ ਹੈ ਉਹ ਚਲਾ ਦਿੱਤਾ ਜਾਂ ਮੇਰੇ ਗੁਰੂ ਜੀ ਮਹਾਰਾਜ ਨੇ ਚਲਾ ਦਿੱਤਾ ਮੈਨੂੰ ਨਹੀਂ ਪਤਾ, ਕਿਉਂਕਿ ਮੈਂ ਤਾਂ ਦੁਨਿਆਵੀ ਬੰਦਾ ਹੈ, ਮੈਨੂੰ ਇਹਨਾਂ ਚੀਜ਼ਾਂ ਦਾ ਬਹੁਤਾ ਨਹੀਂ ਪਤਾ। ਲੇਕਿਨ ਇਹ ਗੱਲ ਪੱਕੀ ਹੈ ਕਿ ਮੇਰੇ ਦਿਮਾਗ ਦੇ ਵਿੱਚ ਇੱਕਦਮ ਆਇਆ ਕਿ ਇੰਨਾ ਸ਼ਾਹੂਕਾਰ ਸੀ ਬੰਦਾ ਇਹ, ਮੈਂ 12-12.5 ਹਜ਼ਾਰ ਰੁਪਏ ਦੇ ਵਿੱਚੋਂ ਇਹਨਾਂ ਕੋਲੋਂ 500 ਤੋਂ ਜ਼ਿਆਦਾ ਪੈਸੇ ਮੰਗੇ, ਪੈਸੇ ਨਹੀਂ ਮੈਨੂੰ ਦਿੱਤੇ, 500 ਤੋਂ 600 ਨਹੀਂ ਦਿੱਤਾ, ਮੈਂ ਨਹੀਂ ਇਹਨਾਂ ਦੀਆਂ ਪੈਂਟਾਂ ਬਣਾਉਣੀ। ਔਰ ਇਸੇ ਤਰੀਕੇ ਦਾ ਜਿਹੜਾ ਖਿਆਲ ਹੈ ਉਹ ਬਿਲਕੁਲ ਮੇਰੇ ਦਿਲ ਦੇ ਵਿੱਚ ਤਰ ਕਰ ਗਿਆ ਔਰ ਮੈਂ ਆਪਣਾ ਰੂਟੀਨ 'ਚ ਕੰਮ ਕਰਦਾ ਰਿਹਾ, ਮੈਂ ਪੈਂਟਾਂ ਨਹੀਂ ਬਣਾਈ। ਸੰਗਤ ਜੀ 10 ਕੁ ਦਿਨਾਂ ਬਾਅਦ ਦੀ ਅਪਰੋਕਸੀਮੇਟਲੀ ਗੱਲ ਹੈ ਕਿ ਦੋ ਕੋਈ ਸਕੂਟਰ ਤੇ ਆਏ ਪਰਸਨ, ਉਹਨਾਂ ਨੇ ਮੇਰਾ ਦਰਵਾਜ਼ਾ ਖੋਲਿਆ, ਨਾਮ ਪੜਿਆ ਦੁਕਾਨ ਦਾ, ਅੰਦਰ ਆਏ ਮੈਨੂੰ ਕਹਿੰਦੇ ਮਨੋਜ ਜੋਤੀ ਤੁਹਾਡਾ ਨਾਮ ਹੈ? ਮੈਂ ਕਿਹਾ ਹਾਂਜੀ ਦੱਸੋ। ਕਹਿੰਦੇ ਤੁਹਾਡੀ ਕਿਸਮਤ ਤਰ ਗਈ, ਤੁਹਾਡਾ ਕਲਿਆਣ ਹੋ ਗਿਆ, ਤੁਹਾਡਾ ਵਿਹੜਾ ਪਾਰ ਹੋ ਗਿਆ। ਬੜਾ ਉਹਨਾਂ ਨੇ ਪਤਾ ਨੀ 3-4-6 ਲਫ਼ਜ਼ ਏਦਾਂ ਲਗਾਤਾਰ ਹੀ ਕਹਿ ਦਿੱਤੇ। ਮੈਂ ਬੜਾ ਹੈਰਾਨ ਹੋਇਆ, ਮੈਂ ਕਿਹਾ ਦੱਸੋ ਕੀ ਗੱਲ ਕੀ ਹੈ, ਤੁਸੀਂ ਮੈਨੂੰ ਅਸਲੀ ਗੱਲ ਕਰੋ, ਕੀ ਕਹਿਣਾ ਕੀ ਚਾਹੁੰਦੇ ਹੋ ਤੁਸੀਂ? ਕਹਿੰਦੇ ਸਾਡੇ ਗੁਰੂ ਜੀ ਆਏ ਸੀ ਤੁਹਾਡੇ ਕੋਲ, ਪੈਂਟਾਂ ਦਾ ਆਰਡਰ ਦੇ ਕੇ ਗਏ ਸੀ, 10 ਪੈਂਟਾਂ ਸੀਨ ਲਈ, ਤੁਸੀਂ ਉਹ ਸੀਤੀਆਂ? ਮੈਨੂੰ ਯਾਦ ਆ ਗਿਆ ਫਿਰ, ਮੈਂ ਕਿਹਾ ਹਾਂ ਇੱਕ ਆਏ ਤਾਂ ਸੀ ਗੁਰੂ ਜੀ ਦੇ ਨਾਮ ਦਾ ਬੰਦਾ, ਤੇ ਚਲੋ। ਮੈਂ ਕਿਹਾ ਨਹੀਂ ਜੀ ਮੈਂ ਪੈਂਟਾਂ ਨਹੀਂ ਬਣਾਈਆਂ। ਕਹਿੰਦੇ ਕਿਉਂ? ਮੈਂ ਕਿਹਾ ਜੀ ਮੈਂ ਉਹਨਾਂ ਕੋਲੋਂ 500 ਤੋਂ ਪੈਸੇ ਜ਼ਿਆਦਾ ਮੰਗਦਾ ਪਿਆ ਸੀ, ਉਹਨਾਂ ਨੇ ਮੈਨੂੰ ਕੋਈ ਪੈਸੇ ਨਹੀਂ ਦਿੱਤੇ, ਇਸ ਕਰਕੇ ਮੈਂ ਨਹੀਂ ਉਹਨਾਂ ਦੀਆਂ ਪੈਂਟਾਂ ਬਣਾਈਆਂ। ਕਹਿੰਦੇ ਤੁਸੀਂ ਬੜੀ ਇਸ ਗੱਲੋਂ ਗਲਤ ਗੱਲ ਕਰ ਰਹੇ ਹੋ, ਤੁਹਾਨੂੰ ਨਹੀਂ ਪਤਾ ਵੀ ਉਹ ਕੌਣ ਨੇ ਕੀ ਨੇ, ਇਸ ਕਰਕੇ ਤੁਸੀਂ ਹਨਾ ਇਸ ਗੱਲ ਦੀ ਗਲਤੀ ਕਰ ਰਹੇ ਹੋ, ਤੁਸੀਂ ਉਹਨਾਂ ਦੀਆਂ ਪੈਂਟਾਂ ਬਣਾਓ, ਉਹ ਸਾਡੇ ਗੁਰੂ ਜੀ ਮਹਾਰਾਜ ਕੋਈ ਆਮ ਨਹੀਂ ਹੈ, ਉਹ ਮਹਾਦੇਵ ਦਾ ਅਵਤਾਰ ਨੇ, ਗੁਰੂ ਨਾਨਕ ਦਾ ਰੂਪ ਨੇ, ਤੁਸੀਂ ਉਹਨਾਂ ਦਾ ਜਿਹੜਾ ਕੋਈ ਕੰਮ ਕਿਹਾ ਹੈ ਉਹ ਕਰੋ। ਮੈਂ ਉਹਨਾਂ ਦੀ ਗੱਲ ਨੂੰ ਇਸ ਤਰੀਕੇ ਲਾਇਆ ਵੀ ਪਤਾ ਨਹੀਂ ਇਹ ਕਿਉਂ ਇਸ ਤਰ੍ਹਾਂ ਦੀ ਗੱਲ ਕਹਿ ਕੇ ਮੈਨੂੰ ਏਦਾਂ ਕਨਫਿਊਜ਼ ਕਰ ਰਹੇ ਹੈ। ਮੈਂ ਕਿਹਾ ਨਹੀਂ ਜੀ ਨੇ ਮੈਨੂੰ ਪੈਸੇ ਲਿਆ ਕੇ ਦਊਂਗੇ ਤਾਂ ਪੈਂਟਾਂ ਬਣਨਗੀਆਂ, ਏਦਾਂ ਨਹੀਂ ਬਣ। ਉਹਨਾਂ ਨੇ ਮੈਨੂੰ ਇੱਕ ਹਵਾਲਾ ਦਿੱਤਾ, ਕਹਿੰਦੇ ਜੀ ਏਦਾਂ ਇੱਕ ਸਰਦਾਰ ਜੀ ਸੀਗੇ, ਉਹਨਾਂ ਨੇ ਉਹਨਾਂ ਦੇ ਕੱਪੜੇ ਡਰਾਈ ਕਲੀਨ ਕੀਤੇ ਸੀ ਦਿੱਲੀ, ਪਤਾ ਨਹੀਂ
ਤੇ ਉਹ ਪਹਿਲੋਂ ਆਮ ਜਿਹੇ ਦੁਕਾਨਦਾਰ ਸੀ ਉਹਨਾਂ ਦਾ, ਉਹਦੇ ਤੋਂ ਬਾਅਦ ਲੱਖਾਂ ਚ ਕੰਮ ਹੋ ਗਿਆ। ਉਹਨਾਂ ਨੇ ਦੋ ਤਿੰਨ ਹੋਰ ਸਟੋਰੀਆਂ ਸੁਣਾਈਆਂ ਏਦਾਂ ਆਪਣੇ ਵੱਲੋਂ ਵੀ ਹਾਂ ਮੈਂ ਕਿਸੇ ਤਰੀਕੇ ਦੀ ਗੱਲ ਚ ਆ ਜਾ, ਲੇਕਿਨ ਮੈਂ ਉਹਨਾਂ ਦੀ ਗੱਲ ਨੂੰ ਸੁਣ ਕੇ ਅਣਸੁਣਿਆ ਕਰਕੇ ਕਿਹਾ, ਮੈਂ ਕਿਹਾ ਜੀ ਪੈਸੇ ਲੈ ਆਓ ਤਾਂ ਮੈਂ ਪੈਂਟਾਂ ਬਣਾਊਂਗਾ। ਉਹ ਚਲੇ ਗਏ, ਕਹਿੰਦੇ ਦੇਖ ਲਓ ਤੁਸੀਂ ਪੈਂਟਾਂ ਬਣਾਓ ਪੈਸੇ ਮਿਲ ਜਾਣ। ਮੈਂ ਕਿਹਾ ਠੀਕ ਹੈ ਜੀ ਕੋਈ ਨੀ ਚਲੋ। ਉਹ ਚਲੇ ਗਏ ਸੰਗਤ ਜੀ, ਜਦੋਂ ਚਲੇ ਗਏ ਹਫਤਾ ਦਸ ਦਿਨਾਂ ਬਾਅਦ ਫਿਰ ਦੋ ਸੇਵਾਦਾਰ ਆ ਗਏ, ਕੋਈ ਬਦਲ ਕੇ ਆ ਗਏ ਕਿ ਜੀ ਪੈਂਟਾਂ ਬਣ ਗਈਆਂ। ਮੈਂ ਕਿਹਾ ਨਹੀਂ ਜੀ ਪੈਂਟਾਂ ਨੀ ਬਣੀਆਂ, ਪੈਸੇ ਨੀ ਦਊਂਗੇ ਤਾਂ ਪੈਂਟਾਂ ਨੀ ਬਣਗੀਆਂ। ਕਹਿੰਦੇ ਤੁਸੀਂ ਇਸ ਤਰ੍ਹਾਂ ਨਾ ਕਰੋ, ਤੁਹਾਨੂੰ ਨਹੀਂ ਪਤਾ ਹੈਗਾ ਵੀ ਗੁਰੂ ਜੀ ਮਹਾਰਾਜ ਤੁਹਾਡਾ ਨਾਮ ਲੈ ਕੇ ਤਕਰੀਬਨ ਰੋਜ਼ ਸਾਨੂੰ ਪੁੱਛਦੇ ਆ ਵੀ ਮਨੋਜ ਆਇਆ ਕਿ ਨਹੀਂ ਆਇਆ। ਅਸੀਂ ਉਹਨਾਂ ਨੂੰ ਇਹੀ ਗੱਲ ਕਹਿ ਦਈਦੀ ਹੈ ਕਿ ਹਾਂਜੀ ਆਏਗਾ ਜਾਂ ਕਿੱਦਾਂ, ਉਹ ਕਹਿੰਦਾ ਸੀ ਮੈਂ ਆਊਂਗਾ ਜਾਂ ਕਿੱਦਾਂ, ਪਤਾ ਨੀ ਟਾਈਮ ਨੀ ਲੱਗਾ। ਤੇ ਤੁਸੀਂ ਉਹਨਾਂ ਨੂੰ ਜਾਓ, ਜਾ ਕੇ ਪੈਸੇ ਵੀ ਲੈ ਆਓ ਨਾਲੇ ਮਿਲ ਵੀ ਆਓ, ਲੇਕਿਨ ਪੈਂਟਾਂ ਤਾਂ ਤੁਸੀਂ ਬਣਾਓ। ਮੈਂ ਕਿਹਾ ਜੀ ਪੈਂਟਾਂ ਨੀ ਬਣਨੀਆਂ ਜਦ ਤੱਕ ਤੁਸੀਂ ਮੈਨੂੰ ਪੈਸੇ ਨੀ ਦੇ ਕੇ ਜਾਂਦੇ, ਕਿਉਂਕਿ ਮੈਂ ਇਕੱਲਾ ਦੁਕਾਨਦਾਰ ਹੈ, ਮੈਂ ਕਦੀ ਕਿਸੇ ਦੇ ਇਸ ਤਰ੍ਹਾਂ ਜਾ ਕੇ ਪੈਸੇ ਨੀ ਲੈ ਕੇ ਆਉਂਦਾ। ਮੈਨੂੰ ਪੈਸੇ ਦੇ ਕੇ ਜਾਓਗੇ ਤਾਂ ਪੈਂਟਾਂ ਬਣਨਗੀਆਂ। ਉਹ ਕਹਿੰਦੇ ਤੁਸੀਂ ਇਸ ਤਰ੍ਹਾਂ ਨਾ ਕਰੋ, ਤੁਹਾਨੂੰ ਨਹੀਂ ਪਤਾ ਹੈਗਾ ਵੀ ਉਹ ਕਿਹੜੀ ਸ਼ਖਸੀਅਤ ਨੇ ਇਸ ਤਰ੍ਹਾਂ। ਮੈਂ ਉਹਨਾਂ ਦੀ ਗੱਲ ਨੂੰ ਬਿਲਕੁਲ ਨੀ ਸਮਝਿਆ। ਅਸਲੀ ਗੱਲ ਕੀ ਹੈ ਕਿ ਜਦੋਂ ਬੰਦੇ ਦੀ ਜਿਹੜੀ ਬੁੱਧੀ ਹੈ ਸੰਗਤ ਜੀ, ਉਹ ਕਲਯੁੱਗ ਦੇ ਵਿੱਚ ਫਿਰਦੀ ਹੋਵੇ ਨਾ, ਤੇ ਉਹਨੂੰ ਜਿਹੜਾ ਕਿਸੇ ਤਰੀਕੇ ਦਾ ਵੀ ਕੋਈ ਚੰਗਾ ਜਿਹੜਾ ਸਿਸਟਮ ਹੈ ਉਹ ਸਮਝ ਨਹੀਂ ਲੱਗਦਾ। ਇਹੀ ਚੀਜ਼ ਸੀਗੀ ਮੇਰੇ ਚ ਕਿ ਮੇਰੇ ਕੋਲ ਤੀਸਰੀ ਵਾਰੀ ਵੀ ਜਦੋਂ ਉਹ ਦੋ ਕੋਈ ਹੋਰ ਬਦਲ ਕੇ ਆਏ ਤਾਂ ਮੈਨੂੰ ਆ ਕੇ ਉਹਨਾਂ ਨੇ ਕਿਹਾ, ਕਹਿੰਦੇ ਤੁਸੀਂ ਬਣਾ ਨਹੀਂ ਰਹੇ ਪੈਂਟਾਂ, ਤੁਸੀਂ ਇਸ ਗੱਲੋਂ ਗਲਤ ਕਰ ਰਹੇ ਹੋ, ਤੁਹਾਨੂੰ ਪੈਂਟਾਂ ਬਣਾਉਣੀਆਂ ਚਾਹੀਦੀਆਂ। ਮੈਂ ਉਹਨਾਂ ਦੀ ਗੱਲ ਨੂੰ ਥੋੜਾ ਜਿਹਾ ਏਦਾਂ ਲਾਇਆ ਵੀ ਪਤਾ ਨੀ ਤਾਂ ਇਹ ਕਿਉਂ ਮੈਨੂੰ ਏਦਾਂ ਕਰ ਰਹੇ ਹੈ। ਔਰ ਤੀਸਰੀ ਵਾਰੀ ਉਹ ਜਿਹੜੇ ਦੋ ਕੋਈ ਸੇਵਾਦਾਰ ਆਏ ਸੀ ਉਹਨਾਂ ਨੇ ਤਾਂ ਇੱਕ ਹੋਰ ਹੀ ਨਵੀਂ ਗੱਲ ਮੈਨੂੰ ਮੇਰੇ ਅੱਗੇ ਖੜੀ ਕਰ ਦਿੱਤੀ। ਕਹਿੰਦੇ ਜੀ ਉਹ ਤੁਹਾਡੇ ਕੋਲ 500 ਰੁਪਈਆ ਜਿਹੜਾ ਦੇ ਕੇ ਗਏ ਸੀ ਉਹ ਤੁਹਾਡੇ ਕੋਲ ਹੈਗਾ। ਮੈਂ ਕਿਹਾ ਵੀ ਇਹ ਤਾਂ ਮੇਰੇ ਕੋਲ ਉਹ 500 ਰੁਪਈਆ ਵੀ ਲੈਣ ਆ ਗਏ ਜਿਹੜਾ ਉਹ ਗੁਰੂ ਜੀ ਵਾਲਾ ਬੰਦਾ ਦੇ ਕੇ ਗਿਆ ਸੀ। ਇਹਦਾ ਮਤਲਬ ਤਾਂ ਇਹ ਬੰਦੇ ਸਾਰੇ ਹੀ ਉਹਨਾਂ ਦੇ। ਮੈਨੂੰ ਨੀ ਸਮਝ ਲੱਗ ਰਹੀ ਸੀ ਵੀ ਮੈਂ ਇਹਨਾਂ ਦਾ ਕਿਸ ਤਰ੍ਹਾਂ ਕਰਾਂ, ਲੇਕਿਨ ਮੈਂ ਇਸ ਗੱਲ ਨੂੰ ਏਦਾਂ ਲਾਇਆ। ਮੈਂ ਕਿਹਾ ਦੱਸੋ ਜੀ ਕਿਉਂ 500 ਰੁਪਏ ਦੀ ਗੱਲ ਕੀ ਗੱਲ ਹੈ? ਕਹਿੰਦੇ ਤੁਹਾਨੂੰ ਨਹੀਂ ਪਤਾ ਕਿ ਗੁਰੂ ਜੀ ਮਹਾਰਾਜ ਆਪਣੇ ਹੱਥੋਂ ਜਿਹੜਾ ਹੈ ਉਹ ਕਿਸੇ ਨੂੰ ਵੀ ਕੋਈ ਪੈਸੇ ਦਿੰਦੇ ਹੈ ਤਾਂ ਉਹ ਕੋਈ ਆਮ ਪੈਸੇ ਨਹੀਂ ਹੁੰਦੇ। ਅਦਰਵਾਈਜ਼ ਤਾਂ ਇਹ ਵੀ ਗੱਲ ਹੈ ਕਿ ਗੁਰੂ ਜੀ ਬਹੁਤ ਹੀ ਘੱਟ ਆਪਣੇ ਹੱਥੋਂ ਪੈਸੇ ਕਿਸੇ ਨੂੰ ਦਿੰਦੇ ਹੈ, ਲੇਕਿਨ ਜਿਹੜੇ ਉਹ ਪੈਸੇ ਹੁੰਦੇ ਹੈ ਉਹ ਸੱਚਖੰਡ ਤੋਂ ਆਏ ਹੋਏ ਪੈਸੇ ਹੁੰਦੇ ਹੈ, ਉਹ ਗੁਰੂ ਜੀ ਦੀ ਬਲੈਸਿੰਗ ਵਾਲੇ ਪੈਸੇ ਹੁੰਦੇ ਹੈ। ਅਗਰ ਉਹ ਕਿਸੇ ਦੇ ਕੋਲ ਆ ਜਾਣ ਉਹਨੂੰ ਕਦੀ ਦੁਬਾਰਾ ਜਿਹੜੀ ਹੈ ਪੈਸਿਆਂ ਦੀ ਥੋੜ ਨਹੀਂ ਪੈਂਦੀ ਜ਼ਿੰਦਗੀ ਚ। ਜੇ ਉਹ ਤੁਹਾਡੇ ਕੋਲ 500 ਦਾ ਨੋਟ ਹੈ, ਲੇਕਿਨ ਮੈਂ ਇਸ ਗੱਲ ਨੂੰ ਸਮਝਿਆ ਵੀ ਇਹ ਨਾ ਕਹਾਣੀ ਬਣਾ ਕੇ ਮੇਰੇ ਕੋਲੋਂ ਉਹ 500 ਦਾ ਨੋਟ ਲੈਣਾ ਚਾਹੁੰਦੇ ਹੈ, ਤੇ ਮੈਨੂੰ ਇਸ ਗੱਲ ਦੀ ਗੱਲ ਮੈਂ ਨਾਲ ਹੀ ਵਿੱਚੋਂ ਹੀ ਕਰਕੇ ਕਿਹਾ। ਮੈਂ ਕਿਹਾ ਜੀ ਮੇਰੇ ਕੋਲ ਤਾਂ ਪੈਸੇ ਉਹ ਪਤਾ ਨੀ ਕਿਤੇ ਕਿਤੇ ਖਰਚੇ ਗਏ ਆ, ਮੇਰੇ ਕੋਲ ਨਹੀਂ ਆ, ਦੱਸੋ ਕੀ ਗੱਲ? ਕਹਿੰਦੇ ਚਲੋ ਤਾਂ ਵੀ ਕੋਈ ਨੀ, ਤੁਹਾਡੇ ਕੋਲ ਪੈਸੇ ਤਾਂ ਗੁਰੂ ਜੀ ਮਹਾਰਾਜ ਨੇ ਆਪ ਤੁਹਾਨੂੰ ਫੜਾਏ ਆ ਨਾ। ਮੈਂ ਕਿਹਾ ਹਾਂਜੀ। ਕਹਿੰਦੇ ਫਿਰ ਤੁਸੀਂ ਉਹਨਾਂ ਦੀਆਂ ਪੈਂਟਾਂ ਬਣਾ ਦਿਓ। ਮੈਂ ਕਿਹਾ ਜੀ ਹੁਣ ਤੁਸੀਂ ਜੇ ਬਾਰ ਬਾਰ ਇੱਕ ਗੱਲ ਕਰਦੇ ਹੀ ਪਏ ਹੋ ਨਾ, ਹੁਣ ਗੱਲ ਸੁਣ ਕੇ ਹੀ ਜਾਇਆ ਜੇ। ਜੇ ਤੁਹਾਡੇ ਗੁਰੂ ਜੀ ਮਹਾਰਾਜ ਇੰਨੇ ਜ਼ਿਆਦਾ ਆਪਣੇ ਪਾਵਰ ਵਾਲੇ ਨੇ, ਇੰਨਾ ਜ਼ਿਆਦਾ ਉਹਨਾਂ ਦੀ ਗੱਲਬਾਤ ਹੈ, ਤਾਂ ਮੈਨੂੰ ਇਹ ਕਿਉਂ ਨੀ ਸਮਝਾਉਂਦੇ ਪਏ? ਤੁਸੀਂ 3 ਵਾਰੀ ਮੇਰੇ ਕੋਲ ਆ ਚੁੱਕੇ ਨੇ ਬਦਲ ਬਦਲ ਕੇ ਬੰਦੇ, ਕਿਉਂ ਮੈਨੂੰ ਪੈਸੇ ਕਿਉਂ ਨੀ ਭਿਜਵਾਉਂਦੇ ਤੁਹਾਡੇ ਹੱਥੀ? ਕਿਹਾ ਲੋ ਪੈਸੇ ਮੰਗਦਾ ਉਹਨੂੰ ਦੇ ਦਿਓ ਵੀ ਉਹ ਪੈਂਟਾਂ ਬਣਾਵੇ, 500 ਰੁਪਏ ਨਾਲ ਨਹੀਂ ਬਣਦੀਆਂ ਪੈਂਟਾਂ ਤਾਂ ਚਲੋ। ਉਹ ਬੜਾ ਇਸ ਗੱਲੋਂ ਹੈਰਾਨ ਹੋਏ, ਉਹ ਕਹਿੰਦੇ ਵੀ ਇਹ ਬੰਦਾ ਬੜਾ। ਮੈਂ ਕਿਹਾ ਜੀ ਇਸ ਤਰੀਕੇ? ਕਹਿੰਦੇ ਜੀ ਪੈਸੇ ਤਾਂ ਅਸੀਂ ਵੀ ਤੁਹਾਨੂੰ ਦੇ ਸਕਦੇ ਹਾਂ, ਪਰ ਸਾਨੂੰ ਇਸ ਤਰ੍ਹਾਂ ਦੀ ਕੋਈ ਇਜਾਜ਼ਤ ਨਹੀਂ ਦਿੱਤੀ ਗੁਰੂ ਜੀ ਮਹਾਰਾਜ ਨੇ। ਔਰ ਜਿਹੜੇ ਤੁਸੀਂ ਪੈਸੇ ਇੰਨੇ ਕਹਿੰਦੇ ਹੋ, ਇੰਨੇ ਕੁ ਤਾਂ ਸਾਡੇ ਪੈਸੇ ਗੁਰੂ ਜੀ ਮਹਾਰਾਜ, ਚੁਟਕੀ ਮਾਰਦੇ ਹਾਂ। ਮੈਂ ਉਹਨਾਂ ਦੀ ਗੱਲ ਨੂੰ ਬਿਲਕੁਲ ਨੀ ਸਮਝਿਆ, ਮੈਂ ਇਸੇ ਤਰੀਕੇ ਲਾਇਆ। ਮੈਂ ਕਿਹਾ ਪਤਾ ਨੀ ਇਹ ਕਿਉਂ ਏਦਾਂ ਦੀਆਂ ਗੱਲਾਂ ਬਾਰ ਬਾਰ ਕਰੀਆਂ। ਔਰ ਮੈਂ ਸੰਗਤ ਜੀ ਉਹਨਾਂ ਨੂੰ ਖਿਜ ਕੇ ਇਸ ਗੱਲ ਦੀ ਗੱਲ ਸੁਣਾਈ। ਫਿਰ ਮੈਂ ਕਿਹਾ ਜੇ ਬਹੁਤੀ ਗੱਲ ਹੈ ਤਾਂ ਫਿਰ ਹੁਣ ਤੁਸੀਂ ਅੱਜ ਸੁਣ ਕੇ ਹੀ ਜਾਓ। ਕਹਿੰਦੇ ਦੱਸੋ ਉਹਨਾਂ ਚੋਂ ਇੱਕ
ਸੀਗੇ, ਮੈਨੂੰ ਨਾਮ ਨੀ ਪਤਾ ਕਿਉਂਕਿ ਮੈਂ ਕਦੀ ਨਾਮ ਨੀ ਸੀ ਪੁੱਛਦਾ ਉਹਨਾਂ ਦਾ, ਸ਼ਾਇਦ ਉਹ ਬਿਜਲੀ ਬੋਰਡ ਦੇ ਵਿੱਚੋਂ ਰਿਟਾਇਰ ਐਕਸੀਅਨ ਸੀਗੇ। ਉਹ ਕਹਿੰਦੇ ਦੱਸੋ ਅੱਜ ਤੁਸੀਂ ਉਹ ਵੀ ਗੱਲ ਦੱਸੀ ਦਿਓ ਕੀ ਕਹਿਣਾ ਚਾਹੁੰਦੇ ਤੁਸੀਂ। ਮੈਂ ਕਿਹਾ ਐਸਾ ਹੈ ਜੀ ਕਿ ਦੇਖੋ ਮੈਂ ਆਪਣੇ ਸ਼ਿਵਜੀ ਭਗਵਾਨ ਤੋਂ ਉੱਪਰ ਕਿਸੇ ਨੂੰ ਨਹੀਂ ਮੰਨਦਾ। ਮੈਂ ਤੁਹਾਡੇ ਗੁਰੂ ਜੀ ਮਹਾਰਾਜ ਦੀ ਬੜੀ ਇਸ ਗੱਲੋਂ ਦਿਲੋਂ ਇੱਜ਼ਤ ਕਰਦਾ, ਲੇਕਿਨ ਇੰਨੀ ਗੱਲ ਜ਼ਰੂਰ ਹੈ ਕਿ ਜਿੱਥੇ ਆ ਕੇ ਮੈਂ ਦੁਕਾਨਦਾਰੀ ਕਰਦਾ, ਮੇਰੇ ਪੇਟ ਲੱਗਾ ਆ, ਮੈਂ ਬਿਜ਼ਨਸਮੈਨ ਹਾਂ, ਮੈਂ ਕਿਸੇ ਵੀ ਤਰੀਕੇ ਕੋਈ ਸਮਾਨ ਲੈ ਕੇ ਆਉਂਦਾ, ਪੈਸਿਆਂ ਦਾ ਲੈ ਕੇ ਆਉਂਦਾ, ਜੇ ਕਿਸੇ ਤਰੀਕੇ ਮੇਰੇ ਕੋਲ ਗੁਰੂ ਜੀ ਮਹਾਰਾਜ ਤੁਹਾਡੇ ਬਹੁਤ ਚੰਗੇ ਨੇ, ਲੇਕਿਨ ਮੇਰੇ ਸ਼ਿਵਜੀ ਭੋਲੇ ਭੰਡਾਰੀ ਜਿਹਨਾਂ ਨੂੰ ਮੈਂ ਸਭ ਤੋਂ ਜ਼ਿਆਦਾ ਆਪਣਾ ਮੰਨਦਾ ਹਾਂ, ਜੇ ਮੇਰੇ ਕੋਲ ਉਹ ਵੀ ਪੈਂਟ ਕਮੀਜ਼ ਪਾ ਕੇ ਆ ਜਾਣਗੇ ਨਾ, ਤਾਂ ਮੈਂ ਉਹਨਾਂ ਕੋਲੋਂ ਵੀ ਪੈਸੇ ਮੰਗ ਲੈਣੇ ਆ। ਕਿਉਂ? ਕਿਉਂਕਿ ਮੇਰੇ ਸ਼ਿਵਜੀ ਭਗਵਾਨ ਜਿਹੜੇ ਹੈ, ਅਗਰ ਉਹ ਅਸਲੀ ਰੂਪ ਦੇ ਵਿੱਚ ਆਏ ਹੋਣਗੇ ਕਿ ਉਹਨਾਂ ਦੇ ਸਿਰ ਦੇ ਉੱਤੇ ਚੰਦਰਮਾ ਵਿਰਾਜਿਆ ਹੋਵੇਗਾ, ਗੰਗਾ ਵਹਿੰਦੀ ਹੋਏਗੀ, ਜਟਾਵਾਂ ਖਿਲਦੀਆਂ ਹੋਣਗੀਆਂ, ਔਰ ਜਿਹੜੀ ਹੈ ਉਹਨਾਂ ਦੇ ਗਲੇ ਦੇ ਵਿੱਚ ਸ਼ੇਸ਼ ਨਾਗ ਜਿਹੜੇ ਹੈ ਵਿਰਾਜੇ ਹੋਣਗੇ, ਇਹ ਸਾਰੀਆਂ ਗੱਲਾਂ ਅਗਰ ਉਹ ਇਸ ਤਰੀਕੇ ਆਉਣਗੇ ਤਾਂ ਫੇਰ ਤਾਂ ਮੈਂ ਪੈਸੇ ਨਹੀਂ ਮੰਗੂੰਗਾ। ਅਗਰ ਸ਼ਿਵਜੀ ਭਗਵਾਨ ਪੈਂਟ ਕਮੀਜ਼ ਪਾ ਕੇ ਮੇਰੀ ਦੁਕਾਨ ਤੇ ਆਉਣਗੇ ਤਾਂ ਮੈਂ ਉਹਨਾਂ ਕੋਲੋਂ ਵੀ ਪੈਸੇ ਮੰਗ ਲਵਾਂਗਾ ਕਿ ਮੈਨੂੰ ਪੈਸੇ ਦਿਓ। ਉਹ ਬੜਾ ਹੈਰਾਨ ਹੋਏ ਔਰ ਉਹਨਾਂ ਨੇ ਇਸ ਗੱਲ ਨੂੰ ਏਦਾਂ ਲਾਇਆ, ਕਹਿੰਦੇ ਵੀ ਤੁਸੀਂ ਇਸ ਗੱਲ ਨੂੰ ਕਰੋ ਵੀ ਤੁਹਾਨੂੰ ਪੈਸੇ ਮਿਲ ਜਾਣਗੇ। ਮੈਂ ਕਿਹਾ ਜੀ ਬਸ ਠੀਕ ਹੈ, ਤੁਸੀਂ ਜਾ ਕੇ ਕਹਿ ਦਿਓ ਆਪਣੇ ਗੁਰੂ ਜੀ ਮਹਾਰਾਜ ਨੂੰ ਕਿ ਪੈਸੇ ਦਿੱਤੇ ਬਗੈਰ ਪੈਂਟਾਂ ਨਹੀਂ ਬਣ। ਉਹ ਚਲੇ ਗਏ। ਦੋ ਕੁ ਦਿਨਾਂ ਬਾਅਦ ਹੀ ਸੰਗਤ ਜੀ, ਦੋ ਕੋਈ ਇੱਕ ਸਰਦਾਰ ਜੀ ਸੀ, ਇੱਕ ਕੋਈ ਹੋਰ ਸੀ, ਉਹਨਾਂ ਨੇ ਮੈਨੂੰ 5000 ਰੁਪਇਆ ਲਿਆ ਕੇ ਦਿੱਤਾ। ਕਹਿੰਦੇ ਜੀ ਆਹ ਪੈਂਟਾਂ ਤੁਸੀਂ ਬਣਾ ਦਿਓ ਸਾਡੇ ਗੁਰੂ ਜੀ ਮਹਾਰਾਜ ਦੀਆਂ, ਤੁਸੀਂ ਦੱਸੋ ਕਦੋਂ। ਮੈਂ ਕਿਹਾ ਜੀ ਲੈ ਜੀਓ। ਮੈਂ 5000 ਰੁਪਇਆ ਫੜਿਆ, 5500 ਆ ਗਿਆ ਸੀ। ਮੈਂ ਉਸ ਦਿਨ 4:30 ਵਜੇ ਆਪਣਾ ਥਾਨ ਕੱਢਿਆ ਔਰ ਪੈਂਟਾਂ ਆਪਣੇ ਹੱਥੀ ਗੁਰੂ ਜੀ ਮਹਾਰਾਜ ਦੇ ਨਾਪ ਦੀਆਂ ਕੱਢੀਆਂ, ਕੱਢ ਕੇ ਉੱਪਰ ਕਾਰੀਗਰ ਨੂੰ ਦਿਆ। ਮੈਂ ਕਿਹਾ ਲੈ ਵੀ ਬਣਾ ਦੇ, ਇਹਨਾਂ ਦੇ ਕਾਫੀ ਚੱਕਰ ਲੱਗ ਗਏ, ਸੋ ਦੈਟ ਹੁਣ ਚੱਕਰ ਨਹੀਂ ਲੱਗਣੇ ਚਾਹੀਦੇ ਬੰਦੇ, ਚਲੋ ਜਿੱਦਾਂ ਦੇ ਵੀ ਹੈ ਸਾਨੂੰ ਪੈਸੇ ਆ ਗਏ। ਲੇਕਿਨ ਸਰਦੀ ਦਾ ਟਾਈਮ ਸੀ, ਮੈਂ 6:30 ਵਜੇ ਜਿੱਦਾਂ ਹੀ ਬੈਠਾ ਆਪਣੇ ਕਾਊਂਟਰ ਤੇ ਫ੍ਰੀ ਹੋ ਕੇ, ਤੇ ਗੁਰੂ ਜੀ ਮਹਾਰਾਜ ਦੀ ਲੀਲਾ ਜਿਹੜੀ ਹੈ ਉਹ ਮੇਰੇ ਦਿਮਾਗ ਦੇ ਵਿੱਚ ਚੱਲਣੀ ਸ਼ੁਰੂ ਹੋ ਗਈ। ਮੇਰੇ ਦਿਮਾਗ ਦੇ ਵਿੱਚ ਇਹ ਥੋਟ ਲਿਆਂਦਾ ਗੁਰੂ ਜੀ ਨੇ ਕਿ ਹੁਣ ਤੂੰ 10 ਪੈਂਟਾਂ ਕੱਟ ਲਈਆਂ, ਇਹ ਤੇਰੀਆਂ 10 ਪੈਂਟਾਂ ਕੌਣ ਲੈ ਕੇ ਜਾਊ? ਚਾਹੇ ਤੇਰੇ ਕੋਲ 5500 ਆ ਗਿਆ, ਲੇਕਿਨ ਜੇ ਅਸੀਂ ਨਾ ਲੈ ਕੇ ਜਾਈਏ ਤਾਂ ਤੂੰ ਕਿੱਥੇ ਖੜਾ? ਨਾਪ ਦੀਆਂ ਪੈਂਟਾਂ, ਉਹ ਵੀ ਚਿੱਟੀਆਂ ਪੈਂਟਾਂ ਜਿਹੜੀਆਂ ਕਿ ਛੇਤੀ ਕਿਤੇ ਵਿਕਣੀਆਂ ਨਹੀਂ, ਤੇ ਕਿੱਥੇ ਖੜਾ? ਮੈਂ ਇੰਨਾ ਪਰੇਸ਼ਾਨ ਹੋ ਗਿਆ, ਮੈਂ ਮੱਥੇ ਤੇ ਹੱਥ ਰੱਖ ਕੇ ਬੈਠ ਗਿਆ। ਮੈਂ ਕਹੂੰ ਉਹ ਇਹ ਤਾਂ ਗਲਤੀ ਤੇ ਗਲਤੀ ਹੋ ਗਈ ਮੇਰੇ ਕੋਲ। ਮੈਂ ਇਹਨਾਂ ਨੂੰ ਮਹੀਨਾ ਸਵਾ ਮਹੀਨਾ ਚੱਕਰ ਲਗਵਾਏ, ਲੇਕਿਨ ਬਾਅਦ ਚ ਗਲਤੀ ਤਾਂ ਮੈਂ ਆਪ ਹੀ ਕਰ ਬੈਠਾ ਕਿ ਮੈਂ ਇਹਨਾਂ ਕੋਲ ਕਿਹੜੇ ਪੂਰੇ ਪੈਸੇ ਲੈ ਲਏ ਆ। ਮੈਂ ਗੁੱਸੇ ਦੇ ਨਾਲ ਕਈ ਤਰ੍ਹਾਂ ਦੀਆਂ ਇਹਨਾਂ ਨੂੰ ਗੱਲਾਂ ਕਹਿ ਕੇ ਭੇਜੀਆਂ ਹੀ, ਇਹ ਤਾਂ ਮੈਨੂੰ ਉਲਟਾ ਫਸਾ ਗਏ ਕਿ 5500 ਚਾਹੇ ਮੇਰਾ ਆ ਗਿਆ, ਲੇਕਿਨ ਇਹ ਤਾਂ ਮੇਰੀ ਕੋਈ ਕੋਸਟ ਵੀ ਨਾ ਆਈ, ਨਾ ਕੱਪੜੇ ਦੇ ਪੈਸੇ ਆਏ, ਨਾ ਸਿਲਾਈ ਦੇ। ਮੈਂ ਫਸਣ ਵਾਲੀ ਗੱਲ ਹੋ ਗਈ। ਮੈਂ ਸੰਗਤ ਜੀ ਬੜਾ ਹੀ ਇਸ ਗੱਲੋਂ, ਲੇਕਿਨ ਇੰਨਾ ਇੱਕਦਮ ਮੇਰੇ ਦਿਮਾਗ ਚ ਜੋ ਗੁਰੂ ਜੀ ਦੀ ਇੱਕ ਮੇਰੇ ਨਾਲ ਗੱਲ ਸੀ ਉਹ ਮੇਰੇ ਗੁਰੂ ਜੀ ਮਹਾਰਾਜ ਨੇ ਮੇਰੇ ਦਿਮਾਗ ਚ ਲੈ ਆਂਦੀ। ਉਹ ਇਹ ਸੀ ਕਿ ਮੇਰੇ ਦਿਮਾਗ ਚ ਇੱਕਦਮ ਇਹ ਵੀ ਸੋਚ ਆ ਗਈ ਕਿ ਹੋਰ ਗੱਲਾਂ ਦੀਆਂ ਗੱਲਾਂ, ਉਹ ਗੁਰੂ ਜੀ ਵਾਲਾ ਬੰਦਾ ਬਹੁਤ ਚੰਗਾ ਹੈ ਕਿਉਂਕਿ ਉਹ ਆਪਣਾ ਨਾਮ ਵੀ ਲਿਖਾ ਗਿਆ ਔਰ ਐਡਰੈਸ ਵੀ ਦੇ ਗਿਆ ਕਿ 300 ਡਿਫੈਂਸ ਕਲੋਨੀ ਮੈਂ ਰਹਿੰਦਾ, ਗੁਰੂ ਜੀ ਮੇਰਾ ਨਾਮ ਹੈ। ਮੈਂ ਇਸੇ ਤਰੀਕੇ 6:30 ਵਜੇ ਦੁਕਾਨ ਦਾ ਜਿਹੜਾ ਸਾਈਡ ਵਾਲਾ ਲੋਕ ਹੈ ਉਹਨੂੰ ਕੀਤਾ ਸ਼ੋ ਵਿੰਡੋ ਦਾ, ਮੋਟਰਸਾਈਕਲ ਤੇ ਚਲੇ ਗਿਆ ਔਰ 300 ਡਿਫੈਂਸ ਕਲੋਨੀ। ਜਦੋਂ ਮੈਂ ਜਾ ਕੇ ਉੱਥੇ ਖੜਾ ਹੋਇਆ ਤੇ ਉੱਥੇ ਸਾਰੀਆਂ ਜਿੰਨੀਆਂ ਗੱਡੀਆਂ ਸੀ ਬਹੁਤ ਅੱਛੀਆਂ ਅੱਛੀਆਂ ਗੱਡੀਆਂ ਖੜੀਆਂ ਸੀ ਬਾਹਰ, ਔਰ ਉਹ ਗੱਡੀਆਂ ਦੇ ਉੱਤੇ
लाल और पीले रंग दिया नीले रंग दिया लाइटा लगी अफसर दिया गड्डिया खड़ी है। मेरे दिमाग च आया मैं क्यों भाई ये तो गल सही हो गई भी जो मैं सोचता सी भी ये बंदा कोई बहुत वड्डा ऑफिसर है जा कोई ये जज है जा ये NRI है जा ये शाहूकार है जिदे कोल इन्ने तगड़े तगड़े ऑफिसर बैठते है। मैं जिदा ही जाके अंदर ऐसा खड़ा ही होया मैं सेवादार ने मेनु अंदर बैठने लिये कह दिता कहिंदा जी बैठ जाओ जाके उत्थे संगत जी बीक बाई बंदे बैठे होने मैं देखा सारे ही बड़े सूटेड बूटेड बंदे सी बहुत अच्छा जाने के जिदे ही इस तरह मैं अंदर जाके बैठा शब्द इन्ने सोने लगे हुए सी पिन ड्रॉप साइलेंट सी मैं बैठ गया जिथे भी थां मिली विच करके मैं बैठ गया। थोड़ी देर बाद ही कोई एक सरदार जी मैं जानते हो गए मैनु इस तरह पक्का तो नहीं पता क्योंकि उन्होंने मैनु बाई नेम पूछा कहिंदे ज्योति तू कित्थे आया कित्थां आया। मैनु उत्थे दा माहौल बड़ा शांत लगा इस करके मैं बिलकुल नहीं बोलिया मैं चुप रहा। लेकिन उन्होंने दोबारा मेरा जिस तरह फिर मोढ़ा इस तरह लाया ला के कहा भी दस किदां आया की गल बात है। मैं ये सोचा भी जे मैं बोलिया तो इस तरह है ना इतने का माहौल इदा का है कोई बुरा महसूस करेगा क्योंकि मैं पहली बारी आया मैं कुछ नहीं पता इतने का मैं ना ही बोला तो चंगी गल है। लेकिन इन्होंने सरदार जी ने दोबारा किया तो चल मैं हौली देना कह दिना मैं उन्होंने कह दिता सरदार जी को मैं क्या जी मैं पैसे लैन आया। जिदा ही मैं ये चीज कही है संगत जी वो सरदार जी ने तो दोबारा फिर मेरा मुद्दा आके कह दिता कहिंदे किसे कोलों पैसे लैन आया ज्योति। मैं क्या भाई ये तो सरदार जी मेरे मगरी पै गए हैं हम इन्हों की कहां। मैं इसे तरीके कह दिता मैं थोड़ा जा गुस्से च आ गया सरदार जी वाली गल तो मैं क्या भी इन्हें हटना है नहीं इस करके मैं इन्हू कह दिना मैं क्या तुहाडे गुरु जी कोलों पैसे लैन आया। जिदा ही मैं क्या कहिंदे गुरु जी को पैसे लेना आया वो मैं क्या भी ये गलती की कर ली मैं भी मैं जे कह दिता ये तो बंदा इदा मैनू पिया भी गल इन्हें इदा मैनू कही है भी गुरु जी को ले। मैं क्या भी ये मेरे को गलती हो गई मैनू कहना नहीं सी चाहिदा कि मैं पैसे लेन आया ये अच्छा भी नहीं ये मेरे मेरे सिस्टम च नहीं सी चाहिदा कहना। लेकिन मैं चुप करके डरिया जहा बैठ गया मैं क्या भी गलती तो मेरे को कोई है नाल ही आवाज पै गई मनोज आ गया जे। जिदा ही मैं ये संगत जी आवाज सुनी ना मैनु पक्का पता सी भी ये आवाज हो रही है जेडी मेरे को गुरु जी आला शख्स आया सी मिठी जी आवाज सी और बड़ी उच्ची करके आवाज आई क्योंकि अंदरले पासे सी गुरु जी बैठे उन्होंने जिदा ही आवाज लगाई मनोज आ गया जे। सेवादार अंदर गया उन्हें जाके कह दिता हां जी आ गया ते नाले ही सेवादार जिड़ा है वो चले गया किचन आले पासे उतो चाह बना के लैके आया मेरे लिए और मैं चाह पता ही तो मैंने कहते जी आ चाह पीओ। मैं डरदा चाह ना पीवा मैं क्या भी मैं कहीं चाह पीवा इन्हों मैं पूरा पला के आया सारे ये एवं मैनु चाह पिलान डे इन्होंने पता लग गया मैं आ गया मैं चाह फड़न तो ना करो मैं कह नहीं जी मेरी नहीं कहने नहीं तुहानू क्या मनोज तुहाडा ही नाम है ते तुसी पीओ गुरु जी ने कहा भी चाह तुहाडी। मैं कह जी कोई मनोज होर भी हो सकता मैं तो सब तो लास्ट विच आया किसी होर की चाह होगी मेरी नहीं है मैनु ये भी नहीं पता सी भी हाँ ये क्यों इदा कर रहे हैं। मैं इस गल ऐदा लाया डरे डरे कहते नहीं तुहानू क्या गुरु जी ने कहा भी हाँ तुम चाह पियो। मैं डरे डरे ने चाह फड़ ली जिदा ही मैं पीती चाह इन्नी मजेदार ना संगत जी कि मैं वो चाह का स्वाद हाले तक भी अपनी लाइफ च नहीं देखा इन्नी मजेदार चाह कड़क चाह सी ओदे विच सारे तरह मिसाले वगैरह सब कुछ अदरक पे आया जिदा मैनू पसंद है और जिस तरह मेरी आंटी जिहड़ी है मेरी वाइफ मीरा बहुत अच्छी चाह मैनू घर मिलती सी उस तो भी वधिया चाह सी वो
और मैं वो चाह जितने ही पीती उस सेवादार लै गया चुके ही आवाज पै गई मनोज नू अंदर भेज दो। मैं क्या भाई आ की गल हुई भी मैं सारिया तो लास्ट विच आया ते मैनू क्यों द्वारा मैनू क्यों इस तरीके बुलाने लग पे है भी ये की खास गल है मेरी भी कदी कोई सरदार जी बुलाते कदी चाह आती कदी पहलो मेरा मैं डर गया मैं क्या एदा मतलब तो यही है भी मेरी है ना कड़क मस्या होनी है भी मैं गलत जहा काम किया मैनू पता है। मैं क्या चलो वो मेरे को सेवादार आया मैनू कहिंदा चलो जी मनोज जी तुहानू गुरु जी बुला रहे। मैं जाके इस तरह दरवाजे दे कोल खड़ा हो गया ते गुरु जी महाराज विष्णु भगवान दी मुद्रा दे विच नीचे जिहड़ा कारपेट बिछाया सी लाल रंग दा वाल टू वाल और गद्दा बिछाया सी उहदे उत्ते वेलवेट दी शनील टाइप रजाई सी गुरु जी रजाई बैठे सी और मैनू इस तरह ही उन्होंने देखा कहिंदे किद्दां आ गया मनोज। मैं क्या भई ये नाम इन्हां नूं पता है चलो नाम तां किसी को भी पूछ लिया पर बड़े प्यार नाल बोल रहे हैं और नाल हस रहे सी कहिंदे किद्दां आ गया मनोज। मैं क्या हां जी आ गया सर। मैं सर क्या क्योंकि मैं उन्हां नूं गुरु जी ना मन्निया सी ना ही मैनू इस तरीके का कोई पता सी भी हाँ इदां। मैं क्या हां जी आ गया सर। कहिंदे अच्छा उन्हां दे कोल एक सेवादार सीगा उन्हूं भी बाहर भेज दिता एक जिहड़ा उन्हां दे चरणां दी सेवा कर रहा सी ऑफिसर उन्हें सूट बूट पाया टाई लाई हुई गुरु जी दी रजाई दे विच बैठा चरणां दी सेवा कर रहा सी। गुरु जी ने मैनूं देख के जिस तरह ही कहा मनोज आ गया उसे वेले कहा उस ऑफिसर नूं कहिंदे चल उठ चल के चल जा बाहर। उन्हें नमस्कार किया गुरु जी को और बाहर निकल गए। मैं बिल्कुल डर गया फिर मैं कहदा मतलब आज मेरे इत्थे चित्र परेड होनी है क्योंकि इत्थे मैं और गुरु जी कल ही है ऐ शख्स नूं भी उठा के बाहर भेज दिता। मैं इन्हां नूं कई तरह दीआं पुठियां सिद्धियां गल्लां कह के भेजियां पैसे मंगदा रहा महीना सेवा महीना इन्हां दे चक्कर लगाए है इन्होंने अज मेरी ना इत कड़क मस्या करनी इन्होंने अफसर सारे बाहर बैठे है। मैं इदा खड़ा डरिया आ नाल ही मैनू गुरु जी ने जिधर वो उठ के गया सीगा ऑफिसर चरना वाले पासे उधरों ही गुरु जी ने हथ करके कहा कहिंदे मनोज बैठ जा इत्थे उन्हां दा इशारा चरना वाले पासे रजाई दे विच बैठन ना सी क्योंकि वो उठ के गया रजाई गोल जी हुई हुई सी और गुरु जी दे चरण मैं देखे गोरे चिट्टे बहुत ही सोहने चरण दूरों ही देखे ते मेरी कॉन्शियंस लो नहीं की जिन्हों कह लिए एक कॉन्शियंस दूसरा यह कि हाँ मैं गुरु जी नूं दूसरी वारी मिल रहा सी दुकान तो बाद मैं गुरु जी दे कोल डिफेंस कलोनी दूसरी वारी गया सी। मैनू ये आया भी मैं पहली वारी मिलिया दूजी वारी ये चाहे मैनू कह रहे कि इत्थे बैठ जा मेरी यह इन्नियां गलतियां होईयां ही है इस दौरान कि मैं दूजी वारी च कोई बंदा रजाई च जाके बैठ जाए किसी की ये तो उन्होंने बड़प्पन है उन्होंने ग्रेटनैस है कि वह मैनू बैठने लई कहिंदे पए रजाई च बैठ जा मेरे चरणा की सेवा कर लै। लेकिन मैनू इस गल का बिल्कुल नहीं पता सी मैं अपनी समझ दौड़ाई कहिंदे आ ना गुरुआं दे कोल अपनी समझ नहीं चलाई ये गल्लां हुण जदों समझ आंदियां ना एडी एडी अखी रोना मैं कि त्रिलोकी नाथ ने अपने चरणा की सेवा लई मैनू खुद किया होवे और मैं अपनी गंदी जी सोच रखी के देखो जे मैं इत्थे रजाई च बैठ गया हो सकदा है बाबा गुस्से दे विच मैनू लत मार के परे ना छड दे कि तू पेंटा नहीं बनाईया तू साडे चक्कर लवाए पता नहीं इन्हां दे मैनू शिवजी कहना पेंट कमीज पा के आ पता नहीं की मेरे दिमाग च आई मैं इस करके रजाई च नहीं बैठिया और अपनी अकल दे नाल अपनी गंदी समझ दे नाल उन्हां दे बिल्कुल पैरलर सराने दे कोल जाके
ਉਹਨਾਂ ਦੇ ਫੇਸ ਟੂ ਫੇਸ ਬੈਠ ਗਿਆ ਜ਼ਮੀਨ ਤੇ ਹੀ ਕਾਰਪੈਟ ਤੇ। ਗੁਰੂ ਜੀ ਹੱਸ ਪਏ, ਕਹਿੰਦੇ ਬੈਠ ਜਾ, ਕੋਈ ਗੱਲ ਨੀ। ਜਿੱਦਾਂ ਹੀ ਮੈਂ ਬੈਠਾ, ਗੁਰੂ ਜੀ ਨੇ ਮੈਨੂੰ ਸਟ੍ਰੇਟ ਫਾਰਵਰਡ ਇੱਕੋ ਹੀ ਗੱਲ ਕਹੀ, ਕਹਿੰਦੇ ਕਿੱਦਾਂ ਫਿਰ ਪੈਂਟਾਂ ਬਣ ਗਈਆਂ। ਮੈਂ ਡਰ ਗਿਆ, ਮੈਂ ਕਿਹਾ ਦੇਖੋ ਜਿਹੜੀ ਗੱਲ ਮੈਂ ਸਭ ਤੋਂ ਲਾਸਟ ਵਿੱਚ ਕਰਨੀ ਸੀ ਉਹ ਤਾਂ ਇਹਨਾਂ ਨੇ ਪਹਿਲਾਂ ਹੀ ਕਰ ਦਿੱਤੀ। ਮੈਂ ਕਿਹਾ ਹੁਣ ਕਿੱਦਾਂ ਕਰਾਂ, ਜੇ ਮੈਂ ਕਹਿ ਦਿੱਤਾ ਕਿ ਪੈਂਟਾਂ ਨਹੀਂ ਬਣੀਆਂ ਤਾਂ 100% ਇਹ ਗੱਲ ਕਲੀਅਰ ਹੈ ਕਿ ਮੇਰੇ ਚਿੱਤਰ ਪੈਣੇ, ਕਿਉਂਕਿ ਇੰਨਾ ਚੱਕਰ ਲਗਵਾਉਣ ਦੇ ਬਾਵਜੂਦ ਜਦੋਂ ਇੰਨਾ ਵੱਡਾ ਕੋਈ ਬੰਦਾ ਮੈਨੂੰ ਪੁੱਛ ਰਿਹਾ ਵੀ ਪੈਂਟਾਂ ਬਣ ਗਈਆਂ ਤਾਂ ਮੈਂ ਕੀ ਜਵਾਬ ਦੇਵਾਂ। ਤੁਸੀਂ ਸੰਗਤ ਜੀ ਯਕੀਨ ਕਰੋ, ਮੈਂ ਆਪਣੇ ਭਗਵਾਨ ਦੇ ਕੋਲ ਝੂਠ ਬੋਲਿਆ। ਮੈਂ ਉਹਨਾਂ ਨੂੰ ਕਹਿ ਦਿੱਤਾ, ਮੈਂ ਕਿਹਾ ਹਾਂਜੀ ਬਣ ਗਈਆਂ ਜੀ। ਨਾਲ ਹੀ ਉਹ ਹੱਸ ਪਏ, ਖਿੜਖਿੜਾ ਕੇ ਹੱਸੇ ਗੁਰੂ ਜੀ, ਕਿਉਂਕਿ ਮੈਨੂੰ ਇਸ ਉਹਨਾਂ ਦੇ ਕੌਤਕ ਦਾ ਬਿਲਕੁਲ ਨਹੀਂ ਸੀ ਪਤਾ ਚੱਲ ਰਿਹਾ ਉਹ ਕੀ ਲੀਲਾ ਮੇਰੇ ਨਾਲ ਚਲਾ ਰਹੇ। ਉਹ ਹੱਸ ਪਏ, ਮੈਨੂੰ ਕਹਿੰਦੇ ਮਨੋਜ 4:30 ਤੂੰ ਪੈਂਟਾਂ ਕੱਟੀਆਂ, 6:30 ਤੂੰ ਇੱਥੇ ਆਇਆ ਤੇ ਪੈਂਟਾਂ ਕਿੱਥੋਂ ਬਣ ਗਈਆਂ ਬਾਈ। ਮੈਂ ਬਿਲਕੁਲ ਜਿਸ ਤਰ੍ਹਾਂ ਕਹਿ ਲਈ ਉਹਨਾਂ ਵੀ ਜੀਰੋ ਹੋ ਗਿਆ, ਮੇਰੇ ਪੈਰਾਂ ਦੇ ਥੱਲਿਓਂ ਜ਼ਮੀਨ ਨਿਕਲ ਗਈ। ਮੈਂ ਕਿਹਾ ਬਈ ਆਹ ਤਾਂ ਬਾਬੇ ਨੂੰ ਸਾਰਾ ਹੀ ਪਤਾ ਹੈ, ਕਿੱਦਾਂ ਇਹਨੂੰ ਸਾਰਾ ਸੀਨ ਟੂ ਸੀਨ ਪਤਾ। ਨਾ ਉਦੋਂ CCTV ਕੈਮਰੇ ਸੀ, ਨਾ ਕਿਸੇ ਤਰੀਕੇ ਦੇ ਕੋਈ ਮੋਬਾਈਲ ਚੋਇਲ ਪਹੁੰਚੇ ਸੀ। ਮੈਂ ਕਿਹਾ ਇਹ ਕਿੱਦਾਂ ਹੋਊਗੀ ਗੱਲ, ਵੀ ਮੈਂ ਕਿੱਦਾਂ ਕਰਾਂ। ਮੈਂ ਆਪਣੀ ਜਿਸ ਤਰ੍ਹਾਂ ਕਹਿ ਲਈਏ ਦੁਕਾਨਦਾਰੀ ਵਾਲੇ ਸਿਸਟਮ ਦੇ ਵਿੱਚ ਉਹਨਾਂ ਨੂੰ ਏਦਾਂ ਹੀ ਕਹਿ ਦਿੱਤਾ। ਮੈਂ ਕਿਹਾ ਬਸ ਬਣ ਗਈਆਂ ਸਮਝੋ ਜੀ। ਹੱਸ ਪਏ, ਕਹਿੰਦੇ ਅੱਛਾ ਕੋਈ ਗੱਲ ਨੀ ਬਣਾ ਲਈ। ਨਾਲ ਹੀ ਇਹ ਗੱਲ ਹਲੇ ਖਤਮ ਨੀ ਹੋਈ ਸੰਗਤ ਜੀ, ਉਹਨਾਂ ਨੇ ਦੂਸਰੀ ਗੱਲ ਮੇਰੇ ਅੱਗੇ ਲਿਆ ਕੇ ਰੱਖ ਦਿੱਤੀ। ਕਹਿੰਦੇ ਕਿੱਦਾਂ ਫਿਰ ਬਾਕੀ ਦੇ ਪੈਸੇ ਮਿਲ ਗਏ? ਜਿੱਦਾਂ ਕਿਸੇ ਨੂੰ ਕੋਈ ਕਹਿ ਲਈਏ ਖਜ਼ਾਨਾ ਹੁੰਦਾ, ਕਾਊਂਟਿੰਗ ਟਾਈਪ ਕੀਤਾ ਉਹਨਾਂ ਨੇ ਮੇਰੇ ਨਾਲ, ਨਾਲ ਹੱਸ ਰਹੇ ਸੀ। ਮੈਂ ਕਿਹਾ ਵੀ ਆਹ ਤਾਂ ਮੇਰੇ ਮਤਲਬ ਦੀ ਗੱਲ ਕਹੀ ਇਹਨਾਂ ਨੇ। ਮੈਂ ਕਿਹਾ ਚਲੋ ਚੰਗੀ ਗੱਲ ਆ। ਮੈਂ ਉਸੇ ਵੇਲੇ ਜਿਸ ਤਰ੍ਹਾਂ ਕੋਈ ਕਹਿ ਲਈਏ ਨਾ ਕੋਈ ਬੱਚਾ ਆਪਣੇ ਬਾਪ ਦੇ ਨਾਲ ਗੱਲ ਕਰਦਾ ਹੁੰਦਾ, ਮੈਂ ਥੋੜਾ ਖੁੱਲ ਜਿਹਾ ਗਿਆ ਸੀ, ਕਿਉਂਕਿ ਉਹ ਮੇਰੇ ਨਾਲ ਕਾਫੀ ਥੋੜੇ ਜਿਹੇ ਟਾਈਮ ਦੇ ਵਿੱਚ ਹੀ ਉਹਨਾਂ ਨੇ ਬੜਾ ਏਦਾਂ ਮਿਲਨਸਾਰ ਵਾਲਾ ਸਿਸਟਮ ਬਣਾ ਲਿਆ ਸੀ। ਲਾਗੇ ਹੀ ਨਹੀਂ ਸੀ ਰਿਹਾ ਕਿ ਭਗਵਾਨ ਮੇਰੇ ਕੋਲ ਬੈਠ ਕੇ ਏਦਾਂ ਮੇਰੇ ਨਾਲ ਗੱਲਾਂ ਕਰ ਰਹੇ ਹੈ। ਏਦਾਂ ਲੱਗ ਰਿਹਾ ਸੀ ਜਿਸ ਤਰ੍ਹਾਂ ਮੈਂ ਆਪਣੇ ਕਿਸੇ ਫੈਮਿਲੀ ਦੇ ਬੰਦੇ ਦੇ ਨਾਲ, ਬਹੁਤ ਅੱਛਾ ਮੇਰਾ ਦੋਸਤਾਨਾ ਹੁੰਦਾ, ਏਦਾਂ ਹੋ ਗਿਆ। ਮੈਂ ਇਸੇ ਤਰੀਕੇ ਕਹਿ ਦਿੱਤਾ, ਮੈਂ ਕਿਹਾ ਜੀ ਉਹ ਮੈਨੂੰ ਪੈਸੇ ਨਹੀਂ ਮਿਲੇ ਤਾਂ ਮੈਨੂੰ ਪੈਸੇ ਤਾਂ ਦਵਾਓ। ਕਹਿੰਦੇ ਪੈਸੇ ਤੈਨੂੰ ਮਿਲ ਜਾਣਗੇ, ਪੈਸਿਆਂ ਦੀ ਤੂੰ ਟੈਨਸ਼ਨ ਨਾ ਲੈ, ਤੂੰ ਪੈਂਟਾਂ ਬਣਾ। ਮੈਂ ਕਿਹਾ ਅੱਛਾ। ਮੇਰੇ ਦਿਲ ਚ ਆਇਆ ਇੰਨਾ ਚੰਗਾ ਬੰਦਾ ਹੈ, ਇੰਨਾ ਚੰਗਾ ਬੰਦਾ ਹੈ, ਇਹਨੂੰ ਮੇਰਾ ਝੂਠ ਵੀ ਪਤਾ ਚੱਲ ਗਿਆ ਤਾਂ ਵੀ ਅਸੀਂ ਜਾ ਰਹੇ ਹੋ। ਅੱਗੇ ਉਹ ਇਹ ਵੀ ਕਹਿ ਦਿੱਤਾ ਕਿ ਪੈਸੇ ਵੀ ਮਿਲ ਜਾਣਗੇ ਤੈਨੂੰ, ਕੋਈ ਨੀ ਤੂੰ ਪੈਂਟਾਂ ਬਣਾ। ਇਹਦਾ ਮਤਲਬ ਤਾਂ ਇਹ ਹੋਇਆ ਵੀ ਮੈਂ ਹੀ ਇਸ ਗੱਲੋਂ ਗਲਤ ਹੈ, ਮੈਨੂੰ ਨਹੀਂ ਸੀ ਇਹ ਚੀਜ਼ਾਂ ਕਰਨੀਆਂ ਚਾਹੀਦੀਆਂ। ਲੇਕਿਨ ਜਿਸ ਤਰ੍ਹਾਂ ਕਹਿ ਲਈਏ ਕਿ ਹਾਂ ਮੇਰੇ ਦਿਲ ਚ ਇਹ ਜ਼ਰੂਰ ਆਇਆ ਕਿਉਂਕਿ ਮੈਂ ਥੋੜਾ ਖੁੱਲ ਗਿਆ ਸੀ। ਮੈਂ ਕਿਹਾ ਚੱਲ ਹੁਣ ਇੰਨੀ ਕੁ ਗੱਲ ਤਾਂ ਮੈਂ ਜਾਂਦੇ ਜਾਂਦੇ ਪੁੱਛ ਹੀ ਲਵਾਂ ਵੀ ਇੱਕ ਗੱਲ ਇਹਨਾਂ ਦਾ ਨੁਕਸਾਨ ਨਾ ਹੋ ਜਾਵੇ। ਉਹ ਕੀ ਸੀ? ਉਹ ਟੈਕਨੀਕਲੀ ਸੀ। ਮੈਂ ਕਿਹਾ ਚਲੋ ਠੀਕ ਹੈ ਜੀ, ਪੈਂਟਾਂ ਬਣ ਜਾਣਗੀਆਂ, ਛੇਤੀ ਬਣਾ ਦਿੰਦੇ, ਕੋਈ ਗੱਲ ਨੀ। ਇੱਕ ਗੱਲ ਕਰਨੀ ਸੀ ਤੁਹਾਡੇ ਨਾਲ। ਕਹਿੰਦੇ ਹਾਂ ਦੱਸ। ਮੈਂ ਕਿਹਾ ਜੀ ਉਹ ਪੈਂਟਾਂ ਬਾਰੇ ਥੋੜਾ ਡਿਸਕਸ ਕਰਨਾ ਸੀ। ਕਹਿੰਦੇ ਦੱਸ ਕਰ ਗੱਲ, ਕੀ ਕਰਨੀ ਗੱਲ? ਮੈਂ ਕਿਹਾ ਜੀ ਇਸ ਤਰ੍ਹਾਂ ਹੈ ਕਿ ਤੁਹਾਡੀ ਪੈਂਟ ਦੀ ਲੰਬਾਈ 40.5 ਤਿਆਰ, ਤੁਸੀਂ 42.5 ਇੰਚ ਕਿਉਂ ਰਖਾ ਰਹੇ ਹੋ? ਮੈਨੂੰ ਇਹ ਨੀ ਸਮਝ ਲੱਗ ਰਹੀ ਕਿਉਂ ਏਦਾਂ ਤੁਸੀਂ ਕਰ ਰਹੇ ਹੋ। ਤੁਸੀਂ ਇੰਨੀ ਜ਼ਿਆਦਾ ਪੈਂਟ ਲੰਬੀ ਰੱਖੋਗੇ, ਤੁਹਾਡੇ ਪੈਂਟ ਜਿਹੜੀ ਹੈ ਉਹ ਥੱਲੇ ਲੱਗੇਗੀ, ਮਿੱਟੀ ਲੱਗੇਗੀ, ਕਿਤੇ ਪੈਰਾਂ ਚ ਆ ਜਾਏ, ਕਿਤੇ ਕੋਈ ਡਿੱਗ ਜਾਂਦਾ, ਕੋਈ ਕਰ ਜਾਂਦਾ। ਪਤਾ ਹੀ ਨਹੀਂ ਵੀ ਮੈਂ ਕੀ ਬੋਲੀ ਜਾ ਰਿਹਾ ਔਰ ਮੈਂ ਕਿਹਨੂੰ ਬੋਲੀ ਜਾ ਰਿਹਾ। ਹਾਂ ਤੁਸੀਂ ਡਿੱਗ ਜਾਓਗੇ, ਦੇਖੋ। ਉਹ ਮਹਾਦੇਵ ਨੂੰ ਮੈਂ ਕਹਿ ਰਿਹਾ ਜਿਹੜੇ ਜਰਾ ਖਿਲ ਜਾਣ ਤਾਂ ਭੁਚਾਲ ਤੱਕ ਆ ਜਾਂਦੇ ਆ, ਮੈਂ ਉਹਨਾਂ ਨੂੰ ਕਹਿ ਰਿਹਾ ਕਿ ਤੁਹਾਡੀ ਪੈਂਟ ਪੈਰਾਂ ਚਾਣ ਦੇ ਨਾਲ ਕਿਤੇ ਗਿਰ ਨਾ ਜਾਓ। ਉਹਨਾਂ ਨੇ ਮੇਰੀ ਗੱਲ ਨੂੰ ਬਿਲਕੁਲ ਨਹੀਂ ਗੁੱਸੇ ਚ ਲਿਆ
और बड़े इस तरीके क्या करने, नहीं 42 इंच ही करनी है। फिर मैं भी थोड़ा जा जिदा कह लिए जिदी स्वाद आगा थोड़ा फर्क दा है भी, मैं वो गल नू इतना लाया, मैं कहा चल मैं भी हूं पूछ के ही जाना। मैं कहा जी मैनू एक गल तुसी अज दसो जरूर भी तुसी ये 42 इंच रखाई क्यों रहे हो, भी तुसी 40 बनती है क्यों इनी 10 पिंटा का मामला, कल जे कितने गोलियां पै गई दोबारा फिर जे वो ये 10 पिंटा का मामला, मेरे को ऑल्टरेशन के पैसे ले लेने कारीगर ने, नवियां पेंटा एक अद्धी पेंट हो कोई नहीं। लेकिन गुरु जी ने फिर इस गल का मैनू बड़ा वधिया दसिया, कहिंदे कोई नहीं तैनूं दस दिंदे आ क्यों रखा रहे। मैं क्या अच्छा जी चलो दसो, मैं थोड़ा जिस तरह वधिया जिहा लग रहा सी गलबात करन च उहनां नाल। गुरु जी ने इस तरह लेटे लेटे आई इस तरह लत्त दे उत्ते लत्त रख के मैं दसिया भी जदों मैं कुर्सी ते बैठदा ना तां मैं इस तरह लत्त दे उत्ते लत्त रखदा ते मेरा जिहड़ा पैर है मेरे जिहड़े चरण है ओह नंगे नहीं होने चाहिए, उहदे नाल पेंट की लंबाई ज्यादा होगी। तो मैं इस तरह लगाया, मैं कह बाबा बहुत भोला है, बहुत भोला है भी ठीक है भी ये कुर्सी ते बैठिया तो इन्हों की पेंट लंबाई दे विच एडजस्ट हो जाएगी कि लंबी है, जो इन्होंने सीधे कड़े होना उदो तो पेंट की लंबाई ज्यादा होनी है ना, ये बाबे नू पता नहीं। चलो मैं क्या ये गल फिर मेरी मैनू उदो भी महसूस हुई ये थोड़ा जिद्दी सुभा देने, चलो मैं क्या मैं की लेना देना। मैं क्या जी ठीक है कोई नहीं आप बना देंगे 42 बना देंगे। कहिंदे कदों बना के देंगे फिर, मैं क्या जी 2-3 दिन तक छेती बना देंगे कोई गल नहीं। कहिंदे अच्छा चल जा फिर ऐश कर, जिद्दां ही उन्होंने ये लफज किया कि जा ऐश कर, मैं क्या यार ये तो बहुत ही वधिया बंदा पंजाबियों के बीच ज्यादा तौर पर ऐश कर जिहड़ा है बड़ा चंगा जिहा मन्निया जांदा। मैं क्या चल रही कोई माड़ी गल थोड़ी कही है, चंगी गल यही है। मैं क्या ठीक है जी, मैं नमस्कार किया और आ गया अपनी दुकान। हुण समझण वाली गल है कि मैं जदों आके अपनियां पेंटां बना दित्तियां सेवादार आए है आके कहिंदे मनोज जी ट्रीट बड़े देखे पर तुहाडे वर्गा ट्रीट बंदा नहीं देखिया। मैं क्या हुण की गल हो गई जी दसो, कहिंदे यार आपां तुहानूं कहिंदे रहे पे तुहानूं गुरु जी हर रोज याद करदे है, तुसी अपने पैसिया वास्ते गए तुसी उस तरह नहीं गए, क्यों तुसी इस तरह कर रहे हो, तुहाडे नाल पता नहीं उहनां दा किस तरीके दा है कि वह गुरु जी महाराज सानूं तकरीबन रोज जदों उत्थे बैठदे गद्दी ते सानूं आवाज लगा के पुछदे कि मनोज आया क्यों नहीं, आंदा क्यों नहीं, तुसी कह के आए नहीं जे वो। मैं क्या भी पता नहीं हुण की गल है। हुण मैं क्या जी आ पेंटा बन गईआं तुसी पैसे, उन्होंने मेरे पूरे पैसे मैनूं दे के कहा कहिंदे हुण अग्गों तुसी एक काम करियो ਤੁਸੀਂ ਉਹਨਾਂ ਦੇ ਕੋਲ ਜਾਇਆ ਕਰੋ, ਤੁਹਾਡੇ ਨਾਲ ਉਹਨਾਂ ਦਾ ਪਿਆਰ ਹੋ ਗਿਆ। ਪਤਾ ਨਹੀਂ ਕੀ ਗੱਲ ਹੈ, ਅਸੀਂ ਦੇਖਿਆ ਕਿ ਬਹੁਤ ਘੱਟ ਏਦਾਂ ਗੁਰੂ ਜੀ ਕਿਸੇ ਦੇ ਨਾਲ ਪਿਆਰ ਕਰਦੇ, ਤੁਸੀਂ ਜਾਇਆ ਕਰੀਓ। ਮੈਂ ਕਿਹਾ ਅੱਛਾ ਜੀ ਕੋਈ ਗੱਲ ਨਹੀਂ। ਉਹਨਾਂ ਨੇ ਵੀ ਇਸ ਤਰ੍ਹਾਂ ਪੈਂਟਾਂ ਲਈਆਂ, ਮੈਂ ਪੈਸੇ ਲਏ, ਮੈਂ ਚੁੱਪ ਕਰਕੇ ਬੈਠ ਗਿਆ ਆਪਣੀ ਦੁਕਾਨਦਾਰੀ ਕਰਦਾ ਰਿਹਾ। ਤੁਸੀਂ ਯਕੀਨ ਕਰੋ ਸੰਗਤ ਜੀ, ਗੁਰੂ ਜੀ ਮਹਾਰਾਜ ਨੇ उस दिन तो बाद मेरे बिल्कुल जड़ा दिमाग दे विच अपनी पिक्चर जड़ी है बंद कर दी बिल्कुल, कि ये पैसा पैसा करदा, इनू इन्ने पैसे दे के मैं शांत कर देना कि बंदा। और वाकई मैनू इस गलों गुरु जी महाराज की बड़ी वड्डी एक मेरे ते ब्लैसिंग है कि गुरु जी ने मैनू दुकाना दवाइया किराए लवाए, किसी तरीके मैनू औलाद का सुख सारे तरीके सुख दिते। मैं अपने गुरु जी का एक जुबान है मेरे को, मैं एक जुबान नाल पता नहीं किन्ना कर सकता शुकराना, ये मेरे लिए एक जीव घट है। इन्ना मेरा गुरु जी महाराज ने मेरे ते मेरा दे मीह बरसाए कि मैं यही कहूंगा कि तुसी भी गुरु जी महाराज दा, क्योंकि मैनू तो ये गल मैं तुहाडे नाल जरूर सांझी करनी है कि तुसी बड़े पागा वाले हो, बड़े कर्मा वाले हो संगत जी, कि तुहाडे लोकां नू सारिआं नू पता चल गया कि ये भगवान है। सानू अगर पता हुंदा कि मेरे भगवान मेरे कोल फीएट कार दे विच चल के आए है,
ਕਿਹੜਾ ਬੰਦਾ ਹੈ ਕਿ ਉਹਨਾਂ ਕੋਲੋਂ ਪੈਸੇ ਮੰਗਦਾ, ਕਿਹੜਾ ਬੰਦਾ ਹੈ ਕਿ ਉਹਨਾਂ ਨੂੰ ਚੱਕਰ ਲਗਵਾਉਂਦਾ, ਤੁਸੀਂ ਦੱਸੋ। ਹੁਣ ਅਸੀਂ ਇਹੀ ਕਹਿੰਦੇ ਹਾਂ ਕਿ ਤੁਸੀਂ ਵਾਕਈ ਬੜੇ ਭਾਗਾਂ ਵਾਲੇ ਹੋ ਕਿ ਤੁਸੀਂ ਇਹ ਚੀਜ਼ ਨੂੰ ਜਾਣ ਗਏ ਹੋ ਕਿ ਅੱਜ ਅਸੀਂ ਜਿਹੜੀਆਂ ਚੀਜ਼ਾਂ ਤੋਂ ਤਰਸਦੇ ਹਾਂ ਕਿ ਹਾਂ ਸਾਨੂੰ ਗੁਰੂ ਜੀ ਦਾ ਕੋਈ ਸਵਰੂਪ ਹੀ ਮਿਲ ਜਾਏ ਕਿ ਹਾਂ ਗੁਰੂ ਜੀ ਦੇ ਦਰਸ਼ਨ ਹੋਣੇ ਤਾਂ ਬਹੁਤ। ਦੇਖੋ ਤੁਸੀਂ, ਅਗਰ ਸਾਨੂੰ ਪਤਾ ਹੁੰਦਾ, ਔਰ ਗੁਰੂ ਜੀ ਮਹਾਰਾਜ ਨੇ ਇਹਨਾਂ ਚੀਜ਼ਾਂ ਦਾ ਪਤਾ ਵੀ ਨਹੀਂ ਲੱਗਣ ਦਿੱਤਾ। ਅਵਤਾਰ ਕੋਈ ਵੀ ਹੋਏ ਹੈ, ਚਾਹੇ ਕ੍ਰਿਸ਼ਨ ਅਵਤਾਰ ਹੋਏ, ਚਾਹੇ ਰਾਮ ਅਵਤਾਰ ਹੋਏ, ਇਹਨਾਂ ਨੇ ਆ ਕੇ ਇਹ ਨਹੀਂ ਦੱਸਿਆ ਕਿ ਅਸੀਂ ਭਗਵਾਨ ਹੈ। ਏਦਾਂ ਹੀ ਖੇਲਦੇ ਰਹੇ ਗਲੀਆਂ ਚ, ਏਦਾਂ ਹੀ ਗਲੀਆਂ ਚ ਖੇਲਦੇ ਰਹੇ, ਏਦਾਂ ਹੀ ਯਾਰਾਂ ਦੋਸਤਾਂ ਨਾਲ ਫਿਰਦੇ ਰਹੇ। ਬਾਅਦ ਵਿੱਚ ਉਹੀ ਯਾਰ ਦੋਸਤ ਤੜਫਦੇ ਹੈ, ਦੇਖਦੇ ਹੈ ਕਿ ਸਾਡੇ ਨਾਲ ਭਗਵਾਨ ਸਾਡੇ ਨਾਲ ਫਿਰਦੇ ਰਹੇ, ਇੰਨੇ ਸਿੰਪਲ ਤਰੀਕੇ ਨਾਲ ਫਿਰਦੇ ਰਹੇ ਜਿਹਦਾ ਮੈਨੂੰ ਪਤਾ ਵੀ ਨਹੀਂ ਲੱਗਾ ਕਿ ਹਾਂ ਸਾਡੇ ਕੋਲ ਤ੍ਰਿਲੋਕੀ ਨਾਥ ਆਏ, ਮਹਾਦੇਵ ਬ੍ਰਹਮਾਂਡ ਦੇ ਮਾਲਕ ਸਾਡੇ ਕੋਲ ਆ, ਤਿੰਨਾਂ ਲੋਕਾਂ ਦੇ ਮਾਲਕ। ਤੁਸੀਂ ਆਪ ਇਸ ਗੱਲੋਂ ਸੋਚੋ ਵੀ ਕਿੰਨੇ ਕਰਮਾਂ ਵਾਲੇ ਹੁੰਦੇ ਨੇ ਉਹ ਲੋਕ ਜਿਹਨਾਂ ਨੂੰ ਗੁਰੂ ਜੀ ਮਹਾਰਾਜ ਦੇ ਦਰਸ਼ਨ ਹੋਏ, ਗੁਰੂ ਜੀ ਮਹਾਰਾਜ ਨੇ ਇਹਨਾਂ ਚੀਜ਼ਾਂ ਦੀ ਗੱਲ ਜਿਹੜੀ ਹੈ ਉਹ ਆਪਣੇ ਕੋਲ ਰੱਖੀ ਹੈ, ਕਿਹਨੂੰ ਕਿਸ ਵੇਲੇ ਕਦੋਂ ਕਿਉਂ ਕਿੱਥੇ ਕੀ ਦੇਣਾ ਹੈ, ਇਹ ਗੁਰੂ ਜੀ ਮਹਾਰਾਜ ਦੀ ਜਿਹੜੀ ਆਪਣੀ ਇੱਕ ਸੋਚ ਹੈ। ਅਸੀਂ ਲੋਕ ਕਹਿੰਦੇ ਹਾਂ ਕਿ ਅਸੀਂ ਮੰਗਦੇ ਹਾਂ ਸਾਨੂੰ ਦਿੰਦੇ ਕਿਉਂ ਨਹੀਂ, ਸਾਡੀ ਇਹ ਸੋਚ ਜਿਹੜੀ ਹੈ ਉਹ ਬਿਲਕੁਲ ਦੀਵਾਰ ਤੇ ਲੱਗੀ ਫੋਟੋ ਦੇ ਮੰਗਰ ਹੁੰਦੀ ਹੈ। ਦੀਵਾਰ ਦੇ ਪਿਛਲੇ ਪਾਸੇ ਕੀ ਹੁੰਦਾ ਹੈ ਉਹ ਗੁਰੂ ਜੀ ਮਹਾਰਾਜ ਹੀ ਦੇਖਦੇ ਨੇ। ਅਗਰ ਤੁਹਾਡੇ ਉਹ ਹਿੱਸੇ ਦੇ ਵਿੱਚ ਤੁਹਾਡੇ ਕਰਮਾਂ ਚੋਂ ਚੀਜ਼ ਨਹੀਂ ਦੇਣੀ ਉਹਨਾਂ ਨੇ, ਤਾਂ ਇਹਦੇ ਵਿੱਚ ਤੁਹਾਨੂੰ ਬਹੁਤ ਵਧੀਆ ਗੱਲ ਹੈ। ਉਹਨਾਂ ਨੇ ਜਦੋਂ ਦੇਣੀ ਹੈ ਆਪਣੀ ਸਮਝ ਦੇ ਨਾਲ ਦੇਣੀ, ਆਪਣੀ ਸੋਚ ਦੇ ਨਾਲ ਦੇਣੀ ਹੈ, ਆਪਣੀ ਬਲੈਸਿੰਗ ਦੇ ਨਾਲ ਦੇਣੀ ਹੈ। ਕਿਸੇ ਚੀਜ਼ਾਂ ਦੀ ਚੀਜ਼ਾਂ ਨਾ ਮੰਗਿਆ ਕਰੋ। ਮੈਂ ਤਾਂ ਇਹ ਵੀ ਕਈ ਵਾਰੀ ਆਪਣੇ ਸਤਸੰਗਾਂ ਦੇ ਵਿੱਚ ਕਹਿੰਦਾ ਚੀਜ਼ਾਂ ਵਗੈਰਾ ਨਾ ਮੰਗਿਆ ਕਰੋ, ਤੁਸੀਂ ਇੱਕੋ ਹੀ ਗੱਲ ਰੱਖੋ, ਗੁਰੂ ਜੀ ਨੂੰ ਗੁਰੂ ਜੀ ਤੋਂ ਮੰਗ ਲਓ। ਜਿਹਨੇ ਗੁਰੂ ਜੀ ਪਾ ਲਏ ਉਹਨੂੰ ਕਿਸੇ ਹੋਰ ਚੀਜ਼ਾਂ ਦੀ ਲੋੜ ਨਹੀਂ ਹੈ। ਸੰਗਤ ਜੀ ਤੁਸੀਂ ਇਹ ਚੀਜ਼ ਬਿਲਕੁਲ ਦਿਮਾਗ ਚ ਰੱਖੋ, ਜਦੋਂ ਜਿਹੜਾ ਚੀਜ਼ ਹੋਣੀ ਹੈ ਉਹ ਗੁਰੂ ਜੀ ਦੀ ਕਿਰਪਾ ਦੇ ਨਾਲ ਹੋਣੀ ਹੈ, ਪਹਿਲੋਂ ਨਹੀਂ ਹੋ ਸਕਦਾ। ਇਹ ਜਿਹੜਾ ਸਤਸੰਗ ਦੀ ਘੜੀ ਹੈ ਇਹ ਵੀ ਬੜੀ ਕਹਿ ਲਈਏ ਨਾ ਬਿਨ ਭਾਗਾਂ ਸਤਸੰਗ ਨਾ ਲੱਭੇ। ਇਹ ਸਤਸੰਗ ਜਿਹੜਾ ਹੈ ਉਹ ਤੁਹਾਨੂੰ ਭਾਗਾਂ ਨਾਲ ਮਿਲਦਾ ਹੈ। ਇਹ ਸਤਸੰਗ ਨੂੰ ਦੇਵੀ ਦੇਵਤੇ ਵੀ ਜਿਹੜੇ ਹੈ ਉਹ ਤਰਸਦੇ ਹੈ। ਇਹ ਕਿੱਥੇ ਵੀ ਸਤਸੰਗ ਹੋਵੇ ਆਪਾਂ ਗੁਰੂ ਜੀ ਦੀ ਜਾ ਕੇ ਮਹਿਮਾ ਸੁਣੀ। ਤੁਸੀਂ ਜਾਣਦੇ ਹੋਵੋਗੇ ਕਿ ਇਹਨਾਂ ਚੀਜ਼ਾਂ ਦੀ ਕਿੰਨੀ ਵੱਡੀ ਗੱਲ ਹੈ ਕਿ ਮੈਂ ਤੁਹਾਨੂੰ ਅੱਜ ਇੱਕ ਛੋਟਾ ਜਿਹਾ ਸਤਸੰਗ ਸੁਣਾ ਦਿੰਦਾ ਕਿ ਦੇਖੋ ਪਿਛਲੇ ਜਿਹੜਾ ਸੋਮਵਾਰ ਹੈ ਮੈਨੂੰ ਮੈਸੇਜ ਕੀਤਾ ਸੀ ਆਂਟੀ ਨੇ ਕਿ ਤੁਸੀਂ ਸਤਸੰਗ ਕਰਨਾ। ਦੇਖੋ ਮੈਨੂੰ ਕੁਛ ਕੁਦਰਤੀ, ਮੇਰੀ ਬੇਟੀ ਆਈ ਹੋਈ ਸੀ, ਮੈਂ ਥੋੜਾ ਜਿਹਾ ਬਿਜ਼ੀ ਰਿਹਾ, ਮੈਂ ਦੇਖ ਵੀ ਨਹੀਂ ਸਕਿਆ ਕਿ ਹਾਂ ਉਹ ਮੈਸੇਜ ਮੈਨੂੰ ਆਇਆ ਵਟਸਐਪ ਦਾ ਆਂਟੀ ਦਾ ਕਿ ਤੁਸੀਂ ਅੱਜ ਸਤਸੰਗ ਕਰਨਾ ਹੈ ਸੋਮਵਾਰ। ਮੈਂ ਜਿਸ ਤਰ੍ਹਾਂ ਹੀ ਉਹ ਦੇਖਿਆ ਮੈਂ ਲਿਖ ਦਿੱਤਾ ਕਿ ਠੀਕ ਹੈ ਮੈਂ ਕਰ ਦਊਂਗਾ ਸਤਸੰਗ। ਆਂਟੀ ਦਾ ਮੈਸੇਜ ਆਇਆ ਵੀ ਇਹ ਲੇਟ ਬਹੁਤ ਹੋ ਗਿਆ, ਤੁਸੀਂ ਅਗਲੇ ਜਿਹੜਾ ਹੈ ਸੋਮਵਾਰ ਕਰੀਓ। ਤੁਸੀਂ ਦੇਖੋ ਇਹ ਸਤਸੰਗ ਕਿੰਨਾ ਇੱਕ ਗੁਰੂ ਜੀ ਮਹਾਰਾਜ ਦੀ ਦੇਣ ਹੈ ਕਿ ਮੇਰੇ ਅੱਜ ਮੈਰਿਜ ਐਨਵਰਸਰੀ ਹੈ ਸਾਡੀ ਮੇਰੀ। ਤੁਸੀਂ ਇਸ ਗੱਲੋਂ ਦੇਖੋ ਮੈਨੂੰ ਕਿੰਨਾ ਵੱਡੀ ਬਲੈਸਿੰਗ ਮਿਲੀ ਹੈ ਗੁਰੂ ਜੀ ਮਹਾਰਾਜ ਦੀ ਕਿ ਅੱਜ ਮੈਂ ਆਪਣੀ ਮੈਰਿਜ ਐਨਵਰਸਰੀ ਤੇ ਗੁਰੂ ਜੀ ਮਹਾਰਾਜ ਦੀ ਮਹਿਮਾ ਗਾ ਰਿਹਾ, ਸੁਣਾ ਰਿਹਾ। ਔਰ ਸੁਣਨ ਵਾਲਾ ਔਰ ਸੁਣਾਉਣ ਵਾਲਾ ਦੋਨੇ ਹੀ ਜਿਹੜੇ ਹੈ ਉਹ ਇਸ ਗੱਲੋਂ ਤੁਸੀਂ ਬਿਲ ਜਾਣਦੇ ਹੋ ਕਿ ਬਹੁਤ ਵੱਡੀ ਇੱਕ ਜਿਹੜੀ ਬਲੈਸਿੰਗ ਮਿਲਦੀ ਹੈ ਕਿ ਅਸੀਂ ਸਤਸੰਗ ਸੁਣਦੇ ਹਾਂ ਜਾਂ ਸੁਣਾਉਂਦੇ ਹਾਂ ਤੇ ਗੁਰੂ ਜੀ ਖੁਸ਼ ਹੁੰਦੇ ਹੈ। ਔਰ ਮੈਂ ਇੰਨਾ ਕੁ ਜ਼ਿਆਦਾ ਗੁਰੂ ਜੀ ਮਹਾਰਾਜ ਦੀ ਇਸ ਗੱਲੋਂ ਕਹਿਣਾ ਕਿ ਹੇ ਗੁਰੂ ਜੀ ਮਹਾਰਾਜ ਤੁਸੀਂ ਮੈਨੂੰ
हर रोज कोई ना कोई सत्संग दिंदे हो, मैं तुहाडी वाणी जिहड़ी है ਉਹ ਸਤਸੰਗ ਦੇ ਰੰਗ ਸੁਣਾ ਸਕਾਂ। ਤੁਸੀਂ ਮੈਨੂੰ ਐਸੀ ਜਿਹੜੀ ਬਲੈਸਿੰਗ ਦਿਓ, ਮੇਰੇ ਤੇ ਹਮੇਸ਼ਾ ਕਰਮ ਰੱਖੋ, ਆਪਣਾ ਮੇਲ ਰੱਖੋ, ਸਾਰੀ ਸੰਗਤ ਦਾ ਕਲਿਆਣ ਕਰੋ। ਇਹ ਸੰਗਤ ਜਿੰਨੀ ਵੀ ਹੈ ਤੁਹਾਡੇ ਤੇ ਆਸਾਂ ਲਾਈ ਬੈਠੀ ਹੈ, ਤੁਹਾਡਾ ਵਿਸ਼ਵਾਸ ਬਣਿਆ ਰਵੇ ਇਹਦੇ ਵਿੱਚ। ਤੁਸੀਂ ਇਸ ਤਰੀਕੇ ਦੀ ਇਹਨਾਂ ਨੂੰ ਬਲੈਸਿੰਗ ਦਿਓ ਕਿ ਇਹ ਤੁਹਾਡੇ ਸਿਰ ਦੇ ਉੱਤੇ ਹੀ ਉੜੇ ਫਿਰਦੇ ਜਾਂਦੇ ਨੇ। ਤੁਸੀਂ ਆਪਣੇ ਤਰੀਕੇ ਜਦੋਂ ਜੋ ਜਿੱਥੇ ਜਿੱਦਾਂ ਵੀ ਕਰਨਾ ਹੈ ਉਹ ਤੁਸੀਂ ਆਪਣੀ ਸਮਝ ਦੇ ਨਾਲ ਗੁਰੂ ਜੀ ਮਹਾਰਾਜ ਹਰੇਕ ਸੰਗਤ ਨੂੰ ਜਿਹੜੀ ਹੈ ਬਲੈਸਿੰਗ ਕਰੋ। ਮੈਂ ਇੰਨੀ ਗੱਲ ਕਹਿੰਦਿਆਂ ਸੰਗਤ ਨੂੰ ਇਹ ਜ਼ਰੂਰ ਕਵਾਂਗਾ ਕਿ ਸੰਗਤ ਜੀ, ਤੁਸੀਂ ਜਦੋਂ ਵੀ ਕਿਤੇ ਜਾਂਦੇ ਹੋ ਗੁਰੂ ਜੀ ਦਾ ਸਤਸੰਗ ਹੋਵੇ, ਜਾਂ ਤੁਸੀਂ ਕਿਸੇ ਆਪਣੇ ਬਿਜ਼ਨਸ ਦੇ ਵਿੱਚ ਬੈਠੇ ਹੋ, ਜਾਂ ਤੁਸੀਂ ਘਰ ਦੇ ਵਿੱਚ ਬੈਠੇ ਹੋ, ਤੁਹਾਨੂੰ ਇੱਕ ਜਿਹੜੀ ਚੀਜ਼ ਹੈ ਉਹ ਅੰਡਰਲਾਈਨ ਜ਼ਰੂਰ ਕਰਨੀ ਚਾਹੀਦੀ ਹੈ। ਤੁਸੀਂ ਹਮੇਸ਼ਾ ਗੁਰੂ ਜੀ ਨੂੰ ਦਿਲੋਂ ਯਾਦ ਜ਼ਰੂਰ ਕਰਿਆ ਕਰੋ। ਹਮੇਸ਼ਾ ਜਦੋਂ ਤੁਸੀਂ ਗੁਰੂ ਜੀ ਨੂੰ ਯਾਦ ਰੱਖਦੇ ਹੋ ਨਾ, ਤੁਸੀਂ ਸਮਝ ਲਓ ਉਧਰੋਂ ਗੁਰੂ ਜੀ ਵੀ ਤੁਹਾਨੂੰ ਯਾਦ ਕਰਦੇ ਹੁੰਦੇ। ਇੱਕ ਐਸੀ ਘੜੀ ਹੁੰਦੀ ਹੈ ਜਦੋਂ ਦੋਨੇ ਤਾਰਾਂ ਮਿਲਦੀਆਂ ਆਪਸ ਦੇ ਵਿੱਚ, ਸਮਝੋ ਤੁਹਾਡੇ ਜਿੰਨੇ ਕੋਈ ਸਿਸਟਮ ਹੈ ਉਹ ਸਹੀ ਹੋਣ ਦੀਆਂ ਮਾਮਲੇ ਆ ਜਾਂਦੇ। ਕਦੀ ਨੀ ਇਸ ਤਰ੍ਹਾਂ ਹੁੰਦਾ, ਕਹਿੰਦੇ ਆ ਨਾ ਕਿ ਅੱਜ ਛਿੱਕ ਮਾਰੀ ਉਹਨੇ ਯਾਦ ਕੀਤਾ। ਸਮਝ ਲਓ ਤੁਸੀਂ ਜਦੋਂ ਯਾਦ ਕੀਤਾ ਗੁਰੂ ਜੀ ਨੇ ਉਦੋਂ ਤੁਹਾਨੂੰ ਵੀ ਯਾਦ ਕੀਤਾ। ਇਹ ਚੀਜ਼ਾਂ ਦਾ ਇੱਕ ਸਿਸਟਮ ਲੈ ਕੇ ਚੱਲੋ, ਕੋਈ ਘੜੀ ਨਾ ਛੱਡੋ। ਜਿੰਨੇ ਮਰਜ਼ੀ ਤੁਹਾਡੇ ਜ਼ਰੂਰੀ ਕੰਮ ਹੋਣ, ਇਹ ਕੰਮ ਤੋਂ ਉੱਪਰਲਾ ਕੋਈ ਜ਼ਰੂਰੀ ਨਹੀਂ ਕੰਮ ਹੈਗਾ ਜਿਹੜਾ ਕਿ ਤੁਸੀਂ ਗੁਰੂ ਜੀ ਨੂੰ ਭੁੱਲ ਜਾਓ ਔਰ ਕੰਮ ਯਾਦ ਰੱਖੋ। ਕੰਮ ਸਾਰੇ ਚੱਲਦੇ ਰਹਿਣੇ ਹੈ। ਇਹ ਦੁਨੀਆਦਾਰੀ ਦਾ ਜਿਹੜਾ ਸਿਸਟਮ ਹੈ ਇਹ ਗੁਰੂ ਜੀ ਨੇ ਚਲਾਇਆ ਹੈ, ਚੱਲਦਾ ਰਿਹਾ ਔਰ ਚੱਲਦਾ ਰਹਿਣਾ। ਜਿਹੜਾ ਗੁਰੂ ਜੀ ਨੂੰ ਯਾਦ ਰੱਖਦਾ ਹੈ ਨਾ, ਤੁਸੀਂ ਇਹ ਗੱਲ ਨੋਟ ਕਰਕੇ ਚੱਲਿਓ, ਉਹਨੂੰ ਕਦੀ ਕੋਈ ਦੁੱਖ ਤਕਲੀਫ ਦਾ ਸਾਹਮਣਾ ਨਹੀਂ ਕਰਨਾ ਪੈਣਾ, ਕਿਉਂਕਿ ਇਹ ਕੋਈ ਛੋਟੀ ਗੱਲ ਨਹੀਂ। ਜਦੋਂ ਅਸੀਂ ਕਿਸੇ ਆਪਣੇ ਭਗਵਾਨ ਨੂੰ ਹਾਜ਼ਰ ਨਾਜ਼ਰ ਕਰਕੇ ਯਾਦ ਕਰਕੇ ਆਪਣੇ ਮਨ ਦੇ ਵਿੱਚ ਬਿਠਾਉਂਦੇ ਹਾਂ, ਗੁਰੂ ਜੀ ਕਹਿੰਦੇ ਆਹੀ ਸਵਰੂਪ ਮੇਰਾ ਜਿਹੜਾ ਹੈ ਉਹ ਤੇਰੇ ਕੋਲ ਪਰਮਾਨੈਂਟਲੀ ਹੋਣਾ ਚਾਹੀਦਾ, ਤੂੰ ਆਪਣੇ ਦਿਲ ਵਿੱਚ ਮੇਰਾ ਸਵਰੂਪ ਰੱਖ, ਤੇਰੀਆਂ ਅੱਖਾਂ ਦੇ ਵਿੱਚ ਹਮੇਸ਼ਾ ਮੇਰਾ ਸਵਰੂਪ ਜਿਹੜਾ ਹੈ ਉਹ ਘੁੰਮਦਾ ਰਹਿਣਾ ਚਾਹੀਦਾ। ਤੇਰਾ ਦਿਮਾਗ ਹਮੇਸ਼ਾ ਇਹ ਚੀਜ਼ ਕਵੇ ਜੈ ਗੁਰੂ ਜੀ ਜੈ ਗੁਰੂ ਜੀ ਜੈ ਗੁਰੂ ਜੀ। ਤੇਰੀ ਜੀਵ ਹਮੇਸ਼ਾ ਬੋਲੇ ਜੈ ਗੁਰੂ ਜੀ ਜੈ ਗੁਰੂ ਜੀ ਜੈ ਗੁਰੂ ਜੀ। ਸੰਗਤ ਜੀ, ਜਿਹਨਾਂ ਨੇ ਅਸਲੀ ਤਰੀਕੇ ਦਾ ਗੁਰੂ ਜੀ ਨਾਲ ਪਿਆਰ ਕੀਤਾ ਹੈ ਉਹਨੂੰ ਕਦੀ ਦੁੱਖ ਤਕਲੀਫਾਂ ਦਾ ਸਾਹਮਣਾ ਨਹੀਂ ਕਰਨਾ ਪੈਂਦਾ, ਕਿਉਂਕਿ ਮਹਾਂਦੇਵ ਭੋਲੇ ਭੰਡਾਰੀ ਬਹੁਤ ਭੋਲੇ ਨੇ। ਇਹਨਾਂ ਨੂੰ ਬਸ ਇਸੇ ਤਰੀਕੇ ਦੀ ਗੱਲ ਹੈ, ਕਿਸੇ ਨੂੰ ਕਿਸੇ ਚੀਜ਼ ਦਾ, ਕਿਸੇ ਨੂੰ ਕਿਸੇ ਚੀਜ਼ ਦਾ। ਤੁਸੀਂ ਜਾਣਦੇ ਹੋਵੋਗੇ ਕਿ ਇੰਨੇ ਕੁ ਭੋਲੇ ਨੇ ਕਿ ਦੁਨੀਆਂ ਦਾ ਸਾਰਿਆਂ ਤੋਂ ਵੱਡਾ ਵਿਸ਼ ਜਿਹੜਾ ਹੈ ਉਹ ਮਹਾਂਦੇਵ ਨੇ ਆਪਣੇ ਕੰਠ ਦੇ ਵਿੱਚ ਲਿਆਂਦਾ ਸੀ, ਪੀ ਲਿਆ ਸੀ, ਤਾਂ ਹੀ ਨੀਲਕੰਠ ਖਾਏ। ਥੱਲੇ ਵੀ ਤਾਂ ਹੀ ਨੀ ਜਾਣ ਦਿੱਤਾ ਪੇਟ ਦੇ ਵਿੱਚ, ਕਿਉਂਕਿ ਵਿਸ਼ਨੂੰ ਭਗਵਾਨ ਬੈਠੇ ਸੀ, ਉਹਨਾਂ ਦੇ ਦੋਸਤ ਬੈਠੇ ਸੀ। ਉਹਨਾਂ ਨੇ ਕਿਹਾ ਨਹੀਂ, ਮੈਂ ਆਪਣੇ ਵਿਸ਼ਨੂੰ ਭਗਵਾਨ ਦੇ ਕੋਲ ਕਰਕੇ ਨੀ ਜਾਣਦੇ। ਇੰਨੇ ਭੋਲੇ, ਦੇਖੋ ਦੁਨੀਆਂ ਦੇ ਜਿੰਨੇ ਵੀ ਕੌੜੇ ਸਿਸਟਮ ਹੈ, ਆ ਜਿੰਨੀਆਂ ਵੀ ਭੰਗ ਹੈ, ਕਤੂਰਾ ਹੈ, ਫਲਾਨਾ, ਇਹ ਸਾਰੀ ਕਹਿੰਦੇ ਇਹ ਤਾਂ ਸਿਰਫ ਪੀਂਦੇ ਨੀ ਸੀ ਉਹ। ਇਹਨਾਂ ਚੀਜ਼ਾਂ ਦਾ ਇੱਕ ਬੜੀ ਵੱਡੀ ਗੱਲ ਹੈ ਕਿ ਗੁਰੂ ਜੀ ਮਹਾਰਾਜ ਇਹਨਾਂ ਚੀਜ਼ਾਂ ਦਾ ਜੇ ਤੁਹਾਨੂੰ ਅਸਲੀ ਰੂਪ ਦਿਖਾ ਦਿੰਦੇ ਕਿ ਹਾਂ ਮੈਂ ਦੇਖੋ ਮਹਾਂਦੇਵ ਕਿਸ ਤਰ੍ਹਾਂ, ਤੁਸੀਂ ਉਹਨਾਂ ਦੇ ਦਰਸ਼ਨ, ਅਸੀਂ ਕੀ ਉਹਨਾਂ ਦੇ ਦਰਸ਼ਨ ਨਹੀਂ ਕਰ ਸਕਦੇ, ਨਹੀਂ ਕਰ ਸਕਦੇ। ਵਿਰਾਟ ਰੂਪ ਜਦੋਂ ਮਹਾਂਦੇਵ ਦਾ ਕੋਈ ਦੇਖ ਲਵੇ ਉਹ ਪਾਗਲ ਹੋ ਜਾਂਦਾ, ਅੰਨਾ ਹੋ ਜਾਂਦਾ ਕਈ ਕਦ। ਇਸੇ ਕਰਕੇ ਉਹ ਦੇਖੋ ਇੱਕ ਆਮ ਆਦਮੀਆਂ ਮੰਗਰ ਬਣ ਕੇ ਆਏ, ਕਿੱਦਾਂ ਕਿੱਦਾਂ ਗੱਡੀਆਂ ਚ ਘੁੰਮਦੇ ਰਹੇ,
ਕਿੱਦਾਂ ਕਿੱਦਾਂ ਦੁਕਾਨਾਂ ਤੇ ਸਾਡੇ ਮੇਰੇ ਵਰਗੇ ਬੰਦੇ ਦੀ ਦੁਕਾਨ ਤੇ ਵੀ ਆ ਗਏ। ਦੇਖੋ ਤੁਸੀਂ ਜੇ ਕਿਤੇ ਦੂਸਰੀ ਤਰ੍ਹਾਂ ਲਗਾ ਲਿੱਤਾ ਜਾਵੇ ਕਿ ਮਹਾਦੇਵ ਆਪ ਚੱਲ ਕੇ ਆਏ ਹੋਣ, ਕੋਈ ਬੰਦਾ ਮੰਨ ਸਕਦਾ? ਦੇਖੋ ਅੱਜ ਦੀ ਡੇਟ ਨੂੰ ਤੁਹਾਨੂੰ ਪਤਾ ਸਾਰਿਆਂ ਨੂੰ ਚੱਲ ਗਿਆ ਕਿ ਗੁਰੂ ਜੀ ਵਾਕਈ ਮਹਾਦੇਵ। ਤੇ ਤੁਸੀਂ ਦੱਸੋ ਜਦੋਂ ਮੇਰੇ ਵਰਗੇ ਬੰਦੇ ਨੇ ਇਹ ਦਰਸ਼ਨ ਕਰ ਲਏ ਹੋਣ, ਮੈਂ ਤਾਂ ਆਪਣੇ ਆਪ ਨੂੰ ਕੋਈ ਛੋਟਾ ਸਮਝਦੇ ਨਹੀਂ, ਚਾਹੇ ਉਸ ਤਰ੍ਹਾਂ ਤਾਂ ਮੈਂ ਤੁਹਾਡੇ ਸਾਰੇ ਸੰਗਤ ਦੇ ਚਰਨਾਂ ਦੀ ਧੂਲ ਹੈ ਮੈਂ ਇਹ ਚੀਜ਼, ਲੇਕਿਨ ਮੈਂ ਆਪਣੀ ਕਿਸਮਤ ਦੇ ਵੱਲੋਂ ਥੋੜਾ ਜਿਹਾ ਜ਼ਰੂਰ ਚੰਗਾ ਸਮਝਦਾ ਕਿ ਮੇਰੇ ਗੁਰੂ ਜੀ ਮਹਾਰਾਜ ਨੇ ਪਤਾ ਨਹੀਂ ਕਿਹੜੇ ਜਨਮਾਂ ਦੀ ਮੇਰੀ ਫਾਈਲ ਦੇਖ ਕੇ ਮੈਨੂੰ ਦਰਸ਼ਨ ਦਿੱਤੇ, ਮੈਨੂੰ ਇੰਨਾ ਜ਼ਿਆਦਾ ਪਿਆਰ ਕੀਤਾ, ਮੇਰੇ ਨਾਲ ਹੱਸੇ ਖੇਲੇ, ਮੈਨੂੰ ਚਾਹ ਪਿਲਾਈ, ਮੈਨੂੰ 500 ਦਾ ਨੋਟ ਦਿੱਤਾ, ਮੇਰੇ ਨਾਲ ਕਿੱਦਾਂ ਕਿੱਦਾਂ ਉਹਨਾਂ ਨੇ ਹਾਸੇ ਮਜ਼ਾਕ ਕੀਤੇ ਮੈਨੂੰ ਪਤਾ ਹੈ। ਜੇ ਮੈਂ ਉਹ ਸਤਸੰਗ ਸ਼ੁਰੂ ਕਰ ਦਿੱਤੇ ਬਹੁਤ ਜ਼ਿਆਦਾ ਟਾਈਮ ਚਾਹੀਦਾ। ਇੰਨਾ ਕੁ ਜ਼ਿਆਦਾ ਅਸੀਂ ਗੁਰੂ ਜੀ ਮਹਾਰਾਜ ਦੀ ਮਹਿਮਾ ਸੁਣੀ ਹੈ, ਤੁਸੀਂ ਹੋਰ ਵੀ ਸੁਣੀ ਹੋਊਗੀ, ਮੈਂ ਵੀ ਸੁਣਾ ਸਕਦਾ, ਲੇਕਿਨ ਇੱਕ ਮੇਨ ਚੀਜ਼ ਜਿਹੜੀ ਹੈ ਉਹ ਸਾਰਿਆਂ ਨੂੰ ਅੰਡਰਲਾਈਨ ਕਰਕੇ ਰੱਖਣੀ ਚਾਹੀਦੀ ਹੈ ਕਿ ਗੁਰੂ ਜੀ ਨੂੰ ਯਾਦ ਰੱਖਣਾ ਜਿਹੜਾ ਹੈ ਉਹ ਬਹੁਤ ਜ਼ਰੂਰੀ ਹੈ। ਗੁਰੂ ਜੀ ਜਿਹੜਾ ਯਾਦ ਕਰਦਾ ਉਹਨੂੰ ਬਹੁਤ ਪਿਆਰ ਕਰਦੇ ਆ। ਤੁਸੀਂ ਆਪਣੇ ਕੰਮਾਂ ਕਾਜਾਂ ਤੋਂ ਜਿਸ ਤਰ੍ਹਾਂ ਮਰਜ਼ੀ ਜਿੰਨਾ ਮਰਜ਼ੀ, ਕੋਈ ਬਹਿਣ ਦੀ ਜ਼ਰੂਰਤ ਨਹੀਂ ਕਿ ਹਾਂ ਅਸੀਂ 2 ਘੰਟੇ ਬਹਿ ਲਿਆ, ਅਸੀਂ 3 ਘੰਟੇ ਬਹਿ ਲਿਆ, ਅਸੀਂ ਅੱਧਾ ਘੰਟੇ ਚੱਲਦਿਆਂ ਫਿਰਦਿਆਂ, ਗੁਰੂ ਜੀ ਮਹਾਰਾਜ ਨੇ ਕਿਸੇ ਤਰੀਕੇ ਦੇ ਕੋਈ ਵਹਿਮ ਨਹੀਂ ਪਾਏ। ਘੁੰਮਦੇ ਫਿਰਦਿਆਂ ਜਿੱਧਰ ਮਰਜ਼ੀ ਜਾਓ, ਬਾਜ਼ਾਰ ਚ ਜਾਓ, ਜਿੱਥੇ ਮਰਜ਼ੀ ਜਾਓ, ਹਮੇਸ਼ਾ ਯਾਦ ਰੱਖੋ ਤੁਹਾਡੇ ਕੋਲ ਤੁਹਾਡਾ ਕਵਚ ਜਿਹੜਾ ਹੈ ਉਹ ਤੁਹਾਡੇ ਗੁਰੂ ਜੀ ਦੇ ਨਾਮ ਦਾ ਹੋਣਾ ਚਾਹੀਦਾ। ਜੇ ਤੁਹਾਡੇ ਉਹ ਕਵਚ ਨਾਲ ਚੱਲ ਰਿਹਾ, ਦੁਨੀਆਂ ਦੀ ਕੋਈ ਤਾਕਤ ਨਹੀਂ ਕਿ ਤੁਹਾਨੂੰ ਕਿਸੇ ਤਰੀਕੇ ਦਾ ਕੋਈ ਨੁਕਸਾਨ ਪਹੁੰਚਾ ਸਕੇ। ਜਿਹਦੇ ਨਾਲ ਗੁਰੂ ਜੀ ਖੜੇ ਹੋ ਜਾਣ, ਕੋਈ ਦੁਸ਼ਮਣ ਉਹਦੇ ਅੱਗੇ ਨਹੀਂ ਖੜਾ ਹੋ ਸਕਦਾ। ਉਹਦੇ ਕਾਰਜ ਗੁਰੂ ਜੀ ਆਪ ਕਰਦੇ ਨੇ। ਭੋਲੇ ਬਣੋ ਗੁਰੂ ਜੀ ਦੇ ਅੱਗੇ, ਭੋਲੇ ਬਣੋ। ਚਲਾਕੀਆਂ ਜਿਹੜੀਆਂ ਹੈ ਭਗਵਾਨਾਂ ਦੇ ਅੱਗੇ ਨਹੀਂ ਚੱਲਦੀਆਂ ਕਿ ਅਸੀਂ ਖੜੇ ਤਾਂ ਹੈਗੇ ਹਾਂ ਜਿਸ ਤਰ੍ਹਾਂ ਮਰਜ਼ੀ ਸਵਰੂਪ ਦੇ ਅੱਗੇ, ਲੇਕਿਨ ਮਨ ਸਾਡਾ ਕਿਸੇ ਹੋਰ ਪਾਸੇ ਹੈ, ਉਹ ਖੜੇ ਹੋਣਾ ਨਹੀਂ ਮੰਨਿਆ ਜਾਂਦਾ। ਦਿਲੋਂ ਤੇ ਆਓ, ਦਿਲੋਂ ਤੇ ਆਓ। ਚਾਹੇ ਤੁਸੀਂ ਪਲੇਨ ਕੰਧ ਕੋਲ ਖੜੇ ਹੋ ਕੇ, ਤੁਹਾਨੂੰ ਕੰਧ ਦੇ ਕੋਲ ਦਰਸ਼ਨ ਦੇ ਦੇਣਗੇ ਗੁਰੂ ਜੀ ਤੁਹਾਨੂੰ। ਇਹ ਗੱਲ ਮੈਂ ਤਾਂ ਕਰਕੇ ਕਹਿ ਰਿਹਾ, ਕਈ ਚਮਤਕਾਰ ਗੁਰੂ ਜੀ ਦਿਖਾਉਂਦੇ ਨੇ, ਆਪਣੀ ਪ੍ਰੈਜੈਂਸ ਦੱਸਦੇ ਨੇ, ਇਹ ਚੀਜ਼ਾਂ ਤਾਂ ਹੀ ਦੱਸਦੇ ਨੇ ਕਿ ਤੂੰ ਬੰਦਿਆ ਕਿੱਥੇ ਕਿੱਥੇ ਲੱਭਣ ਦੀ ਗੱਲ ਰੱਖਦਾ। ਮੈਂ ਤਾਂ ਹਰ ਥਾਂ ਤੇ, ਹਰ ਥਾਂ ਤੇ, ਜੰਗਲ ਚਲ ਜਾਓ, ਕਿਸੇ ਪਹਾੜਾਂ ਤੇ ਚਲੇ ਜਾਓ, ਕਿਤੇ ਚਲੇ ਜਾਓ, ਜਿੱਥੇ ਗੁਰੂ ਜੀ ਦਾ ਨਾਮ ਲਓਗੇ ਤੁਹਾਨੂੰ ਉੱਥੇ ਹੀ ਉਹਨਾਂ ਦੀ ਪ੍ਰੈਜੈਂਸ ਦਿਸੇਗੀ। ਸੋ ਦੈਟ ਮੈਂ ਤੁਹਾਨੂੰ ਇਹੀ ਬੇਨਤੀ ਕਰਨੀ ਸੀ ਕਿ ਚਾਹੇ ਜਿਸ ਤਰ੍ਹਾਂ ਮਰਜ਼ੀ ਹੋ ਜਾਏ, ਤੁਸੀਂ ਗੁਰੂ ਜੀ ਦਾ ਜਿਹੜਾ ਸਤਸੰਗ ਹੈ ਉਹ ਇੰਨੇ ਤਰੀਕੇ ਦੇ ਨਾਲ ਆਪਣੇ ਮਨਾਂ ਵਿੱਚ ਉਤਾਰਿਆ ਕਰੋ ਕਿ ਇਹ ਜਿਹੜੀ ਮਹਿਮਾ ਸੁਣੀ ਹੈ ਨਾ ਤੁਸੀਂ, ਇਹ ਸਮਝ ਲਓ ਵੀ ਤੁਹਾਡਾ ਜਿਹੜਾ ਮਨ ਹੈ ਉਹ ਗੁਰੂ ਜੀ ਆਪਣੇ ਨਾਮ ਦੇ ਨਾਲ, ਗੁਰੂ ਜੀ ਦਾ ਨਾਮ ਨਿਰਮਲ ਸਿੰਘ ਨਿਰਮਲ ਹੈ, ਤੁਸੀਂ ਇਸ ਗੱਲ ਨੂੰ ਸਮਝੋ ਵੀ ਤੁਹਾਡਾ ਜਿਹੜਾ ਗੁਰੂ ਜੀ ਦਾ ਮਹਿਮਾ ਸੁਣੀ ਹੈ ਇਹ ਤੁਹਾਡਾ ਜਿਹੜਾ ਮਨ ਹੈ ਉਹ ਨਿਰਮਲ ਹੁੰਦਾ ਹੈ। ਤੁਸੀਂ ਨਿਰਮਲ ਮਨ ਦੇ ਨਾਲ ਜਦੋਂ ਗੁਰੂ ਜੀ ਨੂੰ ਯਾਦ ਕਰੋਗੇ, ਧਿਆਉਂਗੇ, ਗੁਰੂ ਜੀ ਤੁਹਾਡੇ ਹਮੇਸ਼ਾ ਅੰਗ ਸੰਗ ਰਹਿਣਗੇ। ਸੋ ਸਤਸੰਗ ਤਾਂ ਬਹੁਤ ਨੇ, ਮੈਂ ਤੁਹਾਨੂੰ ਇਸ ਗੱਲ ਦੀ ਗੱਲ ਤਾਂ ਕਹਿ ਰਿਹਾ ਕਿ ਛੋਟਾ ਜਿਹਾ ਸਤਸੰਗ ਸੁਣਾ ਕੇ ਤੁਹਾਨੂੰ ਮੈਂ ਦੱਸਦਾ। ਥੋੜਾ ਜਿਹਾ ਇਸ ਤਰੀਕੇ ਦਾ ਸਤਸੰਗ ਹੈ ਕਿ ਹੱਸੇ ਮਜ਼ਾਕ ਲਈ ਹੈ ਕਿ ਜਿੱਦਾਂ ਮੈਂ ਗੁਰੂ ਜੀ ਨੂੰ 3-4 ਚੱਕਰ ਲਗਵਾਏ, ਪੈਂਟਾਂ ਨਹੀਂ ਬਣਾਈਆਂ, ਇਸੇ ਤਰੀਕੇ ਮੇਰੇ ਗੁਰੂ ਜੀ ਮਹਾਰਾਜ ਨੇ, ਮੈਂ 2021 ਦੇ ਵਿੱਚ
जुड़िया असली मायने दे विच तां फेसबुक राही मैनूं गुरु जी ने दर्शन दित्ते सी तां मैं दुबारा जुड़िया 27-28 साल बाद मैनूं गुरु जी ने अपने नाल जोड़िया। मैं दिल्ली गया संगत जी और मैं क्या चलो भी मेरी जड़ी मेरे बेटे दी वाइफ सी उहदा कनेडा जाण दा वीजा लग गया सी उहनूं छड्डन जाना सी। मैं क्या भी बड़े मंदिर जाके आपां मत्था जरूर टेक के आना। असी इना करोना टाइम चल रहा सी असी गए उत्थे बड़ी सर्दी सीगी। जिदा ही गए असी उन्होंने सेवादारा ने कहा जी तुसी गड्डी चो बाहर भी नहीं निकलना तुसी इत्थे जिहड़ी दीवार है कार पार्किंग दी इहदे कोल खड़िया खड़िया तुसी जिहड़ा है वह मत्था टेक लो। असी इसे तरीके सोचा चलो ठीक है साडी हाजरी लगनी चाहीदी है लग गई असी मत्था टेकिया मैं आ गया। दोबारा मेरा एक सत्संग कोई दिल्ली दे सीगे उन्होंने मैनूं बुलाया कहिंदे वी तुसी आओ। मैं कहा जी मैं आना जरूर है लेकिन ऐसा है कि मैनूं तां सारी संगत कहिंदी है फोन कर करके असी बड़े मंदिर इन्नी वारी जाए मैं पता नहीं किदां दा कर्मां दा बंदा है भी मैं गया वी आ तां उस वेले ऐदां सी ते मैं तां मत्था जरूर टेकना उत्थे जाके। कहिंदे जी आ जाओ कोई नहीं आपां मत्था तां जरूर सुणो चंगी गल। असी गए हैं जी तुसी यकीन करो असी उत्थे जदों गए हैं मैं उत्थे उन्होंने दस्या भी इह गुरु जी दे टेलर मास्टर मनोज ज्योति हैगे आ उन्होंने टाइम तो पहलों ही है ना थोड़ा जिहा गेट खोल दिता जिथे गणेश भगवान जी भी विराजे हुए ने उत्थे करके उन्होंने मैनू गेट खोल के कहा भी ये अंदर तो नहीं जा सकते क्योंकि इन्ना हले टाइम नहीं होया। मैं जलंधर आना सी मेरे गड्डी दा टाइम सी ते कुदरती द्वारा भी मेरे नहीं गुरु जी ने अंदर वड़न दा इजाजत दित्ती मैनू दर्शन नहीं होए। मैं अंदरों जरूर इह गल नूं समझ गया मैं क्या ये जरूर मेरे नाल गुरु जी महाराज दी विधा चल रही है ओ पुरानी गल मैनू याद आ गई। मैं क्या चलो कोई गल नहीं चखदे आ इहदे जो सिस्टम दे विच है कोई गल नहीं। मैं संगत जी द्वारा एक सत्संग आया फरीदाबाद मैनू बुलाया। मैं कहा जी ऐसा कि मैं जरूर आ जाऊंगा मैनू एक लालच है कि मैं है ना जरूर उत्थे मत्था टेकना है चाहे जो मर्जी। कहिंदे जी कोई गल नहीं तुसी आओ असी सत्संग कीते उत्थे काफी लेकिन मैं जदों गया तुसी गुरु जी महाराज की कृपा देखो गुरु जी महाराज ने उस दिन मेरी बिलकुल मैनू तनो तन कर दिता कि मैं गया मैनू थां थां ते बैठ के अपने दर्शन करवाए और मैनू इस तरीके दे दर्शन होए वधिया तरीके दे कि मैं तुहानू सुना देवां तुसी बिलकुल निहाल हो जाओगे। कि मैं जिदा ही अंदर गया दरबार दे विच मैं देखिया गुरु जी महाराज बिलकुल मुस्कुरा रहे सी और मैं गुरु जी वल देखिया मैनू बिलकुल पुराने सारे सीन याद आ गए कि किदा मेरे गुरु जी महाराज मेरी दुकान ते आए किदा घूमदे घुमांदे उन्होंने नाप दिता किदा मेरे नाल हसे खेले किदा वो सारे सीन और मेरे अंदरों बिलकुल ऐदा अंजू मेरे अखां दे विच आ गए कि मेरे गुरु जी महाराज देखो किन्नी सोहनी जगह ते बैठे मेरे कोल गुरु जी महाराज किस रूप दे विच आए सी पेंट कमीज पाई हुई ते इस तरह आए। तो मैं जदों लखां दी संगत दे विच उन्हां नूं उत्थे विराजिया देखिया बैठिया देखिया मैं क्या गुरु जी महाराज तुसीं आप देखो किन्नी सोहनी जगह ते बैठे हो और मैनूं तुसीं दर्शन नहीं सी दे रहे मेरे मन दे सवाल जिहड़े सी ना उह ऐदां हो रहे सी। तुसीं यकीन करो जिथे गुरु जी महाराज दा समाधी है गुरु जी दी उत्थे शीशे जेडे है वो लगे हुए सी और मैं जिस तरह ही देखा मॉइस्चर बनिया होया सी एसी दा मैनू मेरी आंटी नू ते एक जेडी संगत जिन्हें मैनू उत्थे फरीदाबाद बुलाया सी सानू साक्षात दर्शन हुए बिलकुल मॉइस्चर दे नाल पहलों 3 लिखिया आया
तीन थ्री फिर विच करके आप ही ओम बन गया। जिदा ही मैं वो देखा मेरे दिमाग दे बिलकुल ताले खुल गए। मैं क्या ओहो मैं तीन चक्कर लगवाए सी गुरु जी महाराज ने मेरा तीसरा चक्कर लगवा के मेनू दर्शन दिते यार मेनू साफ नजर आ गया। मैं जिदा ही अगे वध्या मैं गया लंगर हाल दे विच मेनू एक पहलो इधरले पासे बड़ा हाल फिर उतों उठ के फिर जाने के मेनू पूरे दर वधिया तरीके मेरा पिछली अगली सारी कसर कढ़ाती गुरु जी ने के बैठ बैठ के मैं उत्थे दा बहुत वधिया हाजरी लगवाई मेरी गुरु जी ने। संगत जी मैं जिस तरह ही उत्थे गया मैं एक थाली दे विच चार जने जड़े है संगत करदे ने लंगर सानू एक थाली मिली मैं मेरी आंटी ते नाल दो संगत होर सीगे उत्थे दे असी कर रहे। यकीन करन वाली गल है सारी संगत जड़ी है वो लंगर प्रसाद करके चले गई।